सकार मूर्त अयुनी सह पंग प्रसाद वाहिगुरु जी का खालसा वाहिगुरु जी की फतेह। गुरु प्यारी साध संगत आप जी पुण्या पागां वाले हो जेड़े एतवार ने विशेष सेवा में भाग ले रहे हो, दास इत्थे इस हफ्ते की सेवा लई ड्यूटी लगी सी। अज मेरा ये लास्ट कथा है, फिर अंजल होया तो आप जी के दर्शन करने का मौका मिलेगा। अज जो आप जी ने दिते ज्ञान द्वारा कुछ विचार करनी है वो होले महल्ले बारे है, सिख धर्म बारे है। सिख गुरु साहबान ने साड़ी परंपरा दे विच बहुत कुछ गल्लां नवीं लियांदियां ने साडे समाज विच, जिवें कि गुरु साहब दे वेले तीर्थ यात्रा बहुत सीगी। गुरु साहब ने कहा मन दे तीर्थ ते इशनान करो, आत्मा दे तीर्थ ते इशनान करो, अंदरों पवित्र हो, बाहर जाण लई कोई बहुता लाभ नहीं होता। जात पातां सन, गुरु साहब ने कहा कोई जात पात नहीं है, सारे इंसान उपलब्ध। देवी देवतियां पूजन की लोड़ नहीं, एक रब की पूजा करो, अपनी कीमत पछाणो। गुरु साहब ने गुरु ग्रंथ साहब विच मनुख नूं कहा गया है कि वह अपनी कीमत नहीं पछाणदा। कितनी महान जून है मनुख की और इन्हों अपना ज्ञान नहीं है। गुरु साहब ने सानू ज्ञान दे के सानू अणख दे के सानू जागृत किया और असी तो चिड़िया सन, गिद्दड़ सन। गुरु गोबिंद सिंह ने पंजाब के वासियों लिए दो अखर वरते ने, पंजाब वासी चिड़िया की तरह सन ते गिद्दड़ां की तरह सन। गुरु गोबिंद सिंह ने कहा इन्हां चिड़िया च ऐसा दम भरांगा कि मुगलों के गल पै जाएगियां। मुगल बाल सन, गिद्दड़ों को मैं शेर बनाऊँ, चिड़ियों से मैं बाल बनाऊँ। ये चिड़िया कौन ने? असी लोग। गुरु साहब ने कहा जो शरीर है तुहाडा ये रब का खास ठिकाणा है, रब विच रहिंदा है। हर मंदिर ये शरीर है, ये हर सिख नूं पता होना चाहिए कि कहड़ी तुक जीवन बारे है, कित्थे लिखी हुई है। गुरु ग्रंथ साहब नूं आपां शब्द गुरु मनदे हां, इहदे एक एक पत्रे ते पता होना चाहिए सिख नूं की लिखिया गया है। कितने ना हो फिर रुमाला जी गुरु ग्रंथ साहब जी सजे रहे, अपने मन च सजाना। गुरु ग्रंथ साहब का प्रकाश अपने दिल विच करना, होला मला जाए प्यारे साध संगत। ये भी एक नवी सभ्याचारक तब्दीली है जो गुरु साहब ने की है और होले मला साड़ी सिखी परंपरा चो निकल है। गुरु नानक साहब जदों बाबर का हल्ला होया ना, तो गुरु नानक साहब वेखन लगे कि एक पासे तां बाबर है, शेर वर्गा बाबर है, एक पासे भारतीय जरा गऊ वर्ग। हुण गऊ शेर का किवें मुकाबला कर? बराबर का मुकाबला होवे तो मजा तां आउंदा है। गुरु साहब कहिंदे ने जे सकता सकते को मारे तां मन रोस ना हो।
ਸਖਤਾ ਸ਼ੀਰੂ ਮਾਰੇ ਪੈ ਵੱਗੇ ਖਸਮੇ ਸਾਫ ਹੋ ਸਕਦੇ। ਗੁਰੂ ਸਾਹਿਬ ਦਾ ਕਹਿੰਦੇ ਇਹ ਕਾਹਦਾ ਮੁਕਾਬਲਾ ਹੈ, ਇੱਕ ਪਾਸੇ ਸਖਤਾ ਸ਼ੀਂ ਤਾਕਤਵਰ ਬਾਬਰ, ਦੂਜੇ ਪਾਸੇ ਮਾਰੇ ਪੈ ਵੱਗੇ ਵੱਗ, ਦੋਵਾਂ ਦਾ ਵੱਗ ਭਾਰਤੀ। ਗੁਰੂ ਸਾਹਿਬ ਨੇ ਸਵਾਲ ਕੀਤਾ ਇਹ ਗਊਆਂ ਦਾ ਵੱਗ ਜਿਹੜਾ ਭਾਰਤੀ ਨੇ, ਇਹਦਾ ਮਾਲਕ ਕਿੱਥੇ ਨੇ, ਕਿੱਥੇ ਨੇ ਦੌਲਤ ਖਾਨ ਲੋਧੀ ਜਿਹੜਾ ਪੰਜਾਬ ਦਾ ਮਾਲਕ ਹੈ, ਕਿੱਥੇ ਹੈ? ਉਹਨੂੰ ਗਊਆਂ ਦੇ ਵੱਗ ਨੂੰ ਪਹਿਚਾਣਾ ਚਾਹੀਦਾ। ਸ਼ੇਰ ਖਾਈ ਜਾਂਦਾ, ਹੁਣ ਸ਼ੇਰ ਗਊਆਂ ਦੇ ਵੱਗ ਨੂੰ ਖਾ ਜਾਏ, ਮਾਲਕ ਕੋਲੋਂ ਪੁੱਛ ਕਿਛ ਹੁੰਦੀ ਹੈ ਵੀ ਤੂੰ ਕਿੱਥੇ ਹੈ। ਭਾਰਤੀ ਗਊਆਂ ਨੂੰ ਸ਼ੇਰ ਬਾਬਰ ਖਾ ਗਿਆ, ਜ਼ੁਲਮ ਹੋਇਆ। ਹੁਣ ਦੌਲਤ ਖਾਨ ਲੋਧੀ ਨੂੰ ਟਾਕਰਾ ਇੱਥੇ ਦੇਣਾ ਪੈਣਾ। ਪਰ ਗੁਰੂ ਸਾਹਿਬ ਨੇ ਉਸੇ ਵੇਲੇ ਮਨ 'ਚ ਸੁਪਨਾ ਲੈ ਲਿਆ ਗੁਰੂ ਨਾਨਕ ਨੇ ਕਿ ਆਹ ਜਿਹੜੇ ਹਮਲਾਵਰ ਨੇ ਇਹਨਾਂ ਦਾ ਟਾਕਰਾ ਕਰਨ ਲਈ ਬਲਵਾਨ ਕੌਮ ਬਣਾਉਣਾ, ਇਹ ਸਾਰਾ ਸਿੱਖ ਦੀ ਪਰੰਪਰਾ 200 ਸਾਲ ਸਾਨੂੰ ਬਲਵਾਨ ਬਣਾਉਣ ਦੇ ਲੱਗੇ ਨੇ ਗੁਰੂਆਂ ਦੇ। ਆਤਮਿਕ ਤੌਰ 'ਤੇ ਵੀ ਬਲਵਾਨ ਬਣਾਉਣਾ, ਆਤਮਾ ਬੰਦੇ ਦੀ ਦ੍ਰਿੜ ਹੋਵੇ, ਕਿਤੇ ਲਾਲਚੀ ਨਾ ਬਣ ਜਾਏ, ਕਿਤੇ ਸਿੱਖ ਕੁਰਪਟ ਨਾ ਹੋ ਜਾਏ, ਕਿਤੇ ਸਿੱਖ ਬੇਈਮਾਨ ਨਾ ਬਣ ਜਾਏ, ਕਦੀ ਸਿੱਖ ਦਾ ਜੀਵਨ ਗਿਰ ਨਾ ਜਾਏ। ਇਸ ਕਰਕੇ ਬਾਣੀ ਦੀ ਜ਼ਰੂਰਤ ਹੈ ਆਤਮਾ ਨੂੰ ਬਲਵਾਨ ਬਣਾਉਣ। ਸਰੀਰ ਵੀ ਬਲਵਾਨ ਚਾਹੀਦਾ, ਘੋੜ ਸਵਾਰੀ ਕਰਾਈ ਜਾਂਦੀ ਹੈ। ਔਰ ਗੁਰੂ ਅੰਗਦ ਸਾਹਿਬ ਨੇ ਅਖਾੜੇ ਬਣਾਏ, ਖਡੂਰ ਸਾਹਿਬ ਹੁਣ ਵੀ ਅਖਾੜਾ ਕਾਇਮ। ਉਹਨਾਂ ਦਿਨਾਂ ਵਿੱਚ 16ਵੀਂ ਸਦੀ ਚ ਗੁਰੂ ਅੰਗਦ ਸਾਹਿਬ ਨੇ ਅਖਾੜਾ ਬਣਾਇਆ ਸਿੱਖਣ ਲਈ। ਸਿੱਖੋ ਉਹ ਕਿਤੇ ਨਸ਼ੇ ਵੱਲ ਨਾ ਲੱਗ ਜਾਏ, ਜੇ ਕਿਤੇ ਨਸ਼ਾ ਆਪਣੀ ਤਾਕਤ ਦਾ ਹੁੰਦਾ, ਆਪਣੇ ਗਿਆਨ ਦਾ ਹੁੰਦਾ, ਆਪਣੀ ਮਨੁੱਖ ਜੂਨ ਦਾ ਹੁੰਦਾ। ਮਨੁੱਖ ਜੂਨ ਦਾ ਹੀ ਨਸ਼ਾ ਨਹੀਂ ਹੁੰਦਾ ਬੰਦੇ ਨੂੰ ਬਹੁਤ ਹੈ, ਜੇ ਹੋਵੇ ਤਾਂ, ਜੇ ਕਿਸੇ ਨੂੰ ਪਤਾ ਹੋਵੇ ਮੈਂ ਮਨੁੱਖ ਗਿਆਨ ਕਿੰਨੀ ਸ਼ਕਤੀਸ਼ਾਲੀ ਹੈ, ਕਿੰਨਾ ਗਿਆਨ ਹੈ, ਕਿਤਨੀ ਖੋਜ ਹੈ, ਕਿਤਨਾ ਇਨਸਾਨ ਜਿਹੜਾ ਦੁਨੀਆਂ 'ਤੇ ਛਾ ਗਿਆ ਹੈ, ਸਾਨੂੰ ਪਤਾ ਹੀ ਕੁਛ ਨਹੀਂ। ਅਸੀਂ ਅਜੇ ਬੋਧਨਾ 'ਚੋਂ ਨਸ਼ੇ ਭਾਲਦੇ ਹਾਂ, ਬੜਾ ਅਫਸੋਸ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਪੁਜਾਰੀ ਹੋਈਏ, ਬਾਣੀ ਸਾਡੇ ਕੋਲ ਹੋਵੇ ਔਰ ਬਾਣੀ ਗਾਈਡ ਕਰਦੀ ਹੈ, ਇੱਕ ਇੱਕ ਕਦਮ 'ਤੇ ਸਾਨੂੰ ਗਾਈਡ ਕਰਦੀ ਹੈ। ਇਹ ਬਲਵਾਨ ਕੌਮ ਹੋਲੇ ਮਹੱਲਾ ਇਹਦੇ ਵਿੱਚੋਂ ਨਿਕਲੀ ਹੈ ਪਰੰਪਰਾ, ਕਿ ਕੌਮ ਨੂੰ ਬਲਵਾਨ ਬਣਨਾ ਚਾਹੀਦਾ। ਔਰ ਜਿਹੜੇ ਲੋਕ ਸਾਡੇ ਹੱਕ ਖੋਹਦੇ ਨੇ, ਜਿਹੜੇ ਆਜ਼ਾਦੀ ਦਾ ਹੱਕ ਹੁੰਦੇ ਨੇ, ਉਹਨਾਂ ਵਿਰੁੱਧ ਗੁਰੂ ਨਾਨਕ ਨੇ ਵਾਕ ਆਖੀ ਸੀ। ਬਾਬਰ ਦਾ ਕੀ ਕੰਮ ਸੀ ਇੱਥੇ ਆਉਣ? ਸਾਡਾ ਦੇਸ਼ ਹੈ, ਅਸੀਂ ਆਪਣੇ ਦੇਸ਼ ਦੇ ਰਾਜੇ ਹਾਂ, ਬਾਬਰ ਦਾ ਕੀ ਕੰਮ? ਗੁਰੂ ਸਾਹਿਬ ਨੇ ਸਵਾਲ ਕੀਤਾ ਸੀ ਤੂੰ ਕੀ ਲੈਣਾ ਹੈ ਇੱਥੇ, ਬਾਪ ਕੀ ਜੰਜ ਲੈ ਕਾਬਲੋ ਧਾਇਆ, ਤੂੰ ਕਾਬਲ ਤੋਂ ਦੌੜ ਕੇ ਆ ਗਿਆ, ਕੀ ਲੈਣਾ ਹੈ ਇੱਥੇ? ਜੋਰੀ ਮੰਗੇ ਦਾਨ ਕਰ, ਜ਼ਬਰਦਸਤੀ ਦਾਨ ਮੰਗਦਾ, ਤੈਨੂੰ ਦੇ ਦੀਏ ਹਕੂਮਤ ਹਿੰਦੁਸਤਾਨ ਦੀ, ਨਹੀਂ ਦਿਆਂਗੇ, ਤੇਰਾ ਰਾਜ ਖਤਮ ਹੋਏਗਾ,
ਆਮਨ ਟੱਕਰੇ ਜਾਨ ਸਕਾਮ ਨੇ ਹੋਰ ਬੇਉਸੀ ਮਰਦ ਕਾ ਚੇਲਾ ਸੱਚ ਕੀ ਬਾਣੀ ਨਾਨਕ ਕਾਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ ਤੇਰਾ ਰਾਜ ਜਲਦੀ ਖਤਮ ਹੋ ਜਾਏਗਾ ਇਹ ਹੋਲਾ ਮਹੱਲਾ ਪ੍ਰਤੀਕ ਹੈ ਉਹਨਾਂ ਲੋਕਾਂ ਦੇ ਖਿਲਾਫ਼ ਹੋਲਾ ਮਹੱਲਾ ਜਾਏਗਾ ਜਿਹੜੇ ਲੋਕ ਸਾਡੇ ਹੱਥ ਹੁੰਦੇ ਜਿਹੜੇ ਲੋਕ ਕੌਮ ਨੂੰ ਵੰਡਦੇ ਨੇ ਜਾਤ ਪਾਤ ਵੰਡਣ ਦਾ ਵਿਰੋਧ ਹੈ ਅੱਜ ਵੀ ਕੌਮ ਨੂੰ ਜਿਹੜੇ ਲੋਕ ਵੰਡਾ ਪਾਉਂਦੇ ਨੇ ਧਾਰਮਿਕ ਤੌਰ ਤੇ ਵੰਡਦੇ ਨੇ ਕਈ ਗਰੁੱਪ ਬਣ ਰਹੇ ਨੇ ਕੌਮ ਦੇ ਕੌਮ ਨੂੰ ਪਤਾ ਹੀ ਨਹੀਂ ਸਾਡੀ ਫਿਲਾਸਫੀ ਕੀ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਕੀ ਹੈ ਕਿਸੇ ਨੂੰ ਕੋਈ ਪਤਾ ਨਹੀਂ ਤਾਂ ਹੀ ਸਾਡੇ ਬੰਦਾ ਹੈ ਇਹ ਹੋਲਾ ਮਹੱਲਾ ਸਾਨੂੰ ਚੇਤੇ ਕਰਾਉਂਦਾ ਹੈ ਕਿ ਅਸੀਂ ਜਾਤ ਪਾਤ ਦਾ ਵਿਰੋਧ ਕਰੀਏ ਧੜੇਬੰਦੀਆਂ ਦਾ ਵਿਰੋਧ ਕਰੀਏ ਧੜਾ ਗੁਰੂ ਸਾਹਿਬ ਨੇ ਕਿਹਾ ਸੀ ਮੇਰਾ ਇੱਕੋ ਧੜਾ ਹੈ ਕਿਸੇ ਧੜਾ ਕੀਆ ਮਿੱਤ ਸੁਖ ਨਾਲ ਭਾਈ ਕਿਸੇ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ ਕਈ ਟਰੱਸਟ ਬਣਾ ਲੈਂਦੇ ਵਿੱਚ ਕੁੜਮਾਂ ਨੂੰ ਵਿੱਚ ਮਿੱਤਰਾਂ ਪੁੱਤਰਾਂ ਸਾਰਿਆਂ ਨੂੰ ਟਰੱਸਟ ਦੇ ਮੈਂਬਰ ਬਣ ਲੈਂਦੇ ਗੌਰਮੈਂਟ ਕੋਲੋਂ ਕਰੋੜਾਂ ਰੁਪਏ ਲੈ ਕੇ ਫਰਮਾਂ ਚਲਾ ਦਿੰਦੇ ਕਿਸੇ ਧੜਾ ਕੀਆ ਕੁੜਮ ਸੱਕੇ ਨਾਲ ਜਵਾਈ ਕਿਸੇ ਧੜਾ ਕੀਆ ਸਿੰਗਲਾਰ ਚੌਧਰੀ ਨਾਲ ਆਪਣੇ ਜਵਾਈ ਕਈ ਅਫਸਰਾਂ ਨਾਲ ਧੜਾ ਬਣਾ ਲੈਂਦੇ ਗੁਰੂ ਸਾਹਿਬ ਕਹਿੰਦੇ ਨੇ ਹਮਰਾ ਧੜਾ ਹਰ ਰਿਹਾ ਸਮਾਈ ਮੇਰਾ ਧੜਾ ਰੱਬ ਨਾਲ ਹੈ ਮੇਰਾ ਧੜਾ ਸਿਖਾਈ ਨਾਲ ਰੱਬ ਤੋਂ ਕੀ ਮਤਲਬ ਹੈ ਜਦੋਂ ਪੈਰੀ ਸਾਹਿਬ ਨੇ ਰੱਬ ਸ਼ਬਦ ਆ ਜਾਂਦਾ ਤੁਸੀਂ ਰੱਬ ਸ਼ਬਦ ਦੇ ਬਰਾਬਰ ਲਿਖ ਲੈਣਾ ਕਿ ਸਚਾਈ ਨੇਕੀ ਨਿਰਭੈਤਾ ਨਿਰਵੈਰਤਾ ਦਇਆ ਖਿਮਾ ਇਹ ਰੱਬ ਹੈ ਗੁਣ ਜਿਹੜੇ ਗੁਣ ਨੇ ਇਹ ਰੱਬ ਹੈ ਦਵਾਈ ਕੁਆਲਿਟੀ ਜਿਹੜੀ ਹੋਰ ਰੱਬ ਦੀ ਕੋਈ ਸ਼ਕਲ ਤਾਂ ਹੈ ਨਹੀਂ ਜਿਹਨੂੰ ਅਸੀਂ ਮਿਲ ਪੈਣੇ ਗੁਰੂ ਸਾਹਿਬ ਕਹਿੰਦੇ ਮੇਰਾ ਧੜਾ ਸਿੰਚਾਈ ਦਾ ਹੋਏਗਾ ਇੱਕ ਹੋਲੇ ਮਹੱਲੇ ਤੋਂ ਆਪਾਂ ਹੋਰ ਵੀ ਗੱਲ ਸਿੱਖਣੀ ਕਿ ਜਿਹੜਾ ਬੰਦੇ ਦੇ ਅੰਦਰ ਸ਼ੈਤਾਨ ਪੱਖ ਹੈ ਹਰ ਬੰਦੇ ਅੰਦਰ ਸ਼ੈਤਾਨ ਹੈ ਹਰ ਬੰਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਹਰ ਬੰਦੇ ਅੰਦਰ ਨੀਵਾਂ ਆਪਾ ਹੈ ਲੋਹ ਸੈਲਫ ਹੈ ਅਸੀਂ ਕੀ ਕਰਨਾ ਅਸੀਂ ਹੋਲੇ ਮਹੱਲੇ ਚ ਹੋਲੇ ਮਹੱਲੇ ਕੀ ਮਤਲਬ ਹੈ ਮੋੜਵਾਂ ਹੱਲਾਂ ਇੱਕ ਹੱਲਾ ਕਰਦੀ ਸਾਈਡ ਦੂਜਾ ਮੋੜਵਾਂ ਹੱਲਾ ਕਰਦੀ ਅਸੀਂ ਆਪਣੇ ਆਪ ਤੇ ਇੱਕ ਹੱਲਾ ਕਰਨਾ ਕਿਸੇ ਤੇ ਨਹੀਂ ਕਰਨਾ ਸਾਡਾ ਸੈਂਟਰ ਕੀ ਹੋਏਗਾ ਆਪਣਾ ਮਨ ਮਨ ਚ ਅਸੀਂ ਹੱਲਾ ਕਰਾਂਗੇ ਕੁੱਟਣ ਸੋਏ ਜੋ ਮਨ ਕੋ ਕੁੱਟੇ ਗੁਰੂ ਬਾਣੀ ਜਾਂਦਾ ਧੜਿਆਂ ਵਾਲੇ ਜੋ ਲੜਨ ਦਾ ਜਿਹੜਾ ਸ਼ੌਂਕ ਹੈ ਨਾ ਆਪਣੇ ਮਨ ਨਾਲ ਲੜੋ ਮਨ ਨੂੰ ਕੁੱਟੋ ਬਣਾ ਕੇ ਇਹਦੇ ਅੰਦਰ ਸ਼ੈਤਾਨ ਹੈ ਇਹਦੇ ਅੰਦਰ ਲਾਲਚ ਹੈ ਇਹਦੇ ਅੰਦਰ ਪਦਵੀਆਂ ਦਾ ਹੰਕਾਰ ਹੈ ਇਹ ਮਨ ਨੇ ਬੰਦੇ ਦਾ ਛੱਡੇ ਕੱਚ ਨਹੀਂ ਸਾਡਾ ਸਭ ਤੋਂ ਇੱਕ ਨੰਬਰ ਦਾ ਦੁਸ਼ਮਣ ਸਾਡੇ ਅੰਦਰ ਬੈਠਾ ਗੁਰੂ ਗੋਬਿੰਦ ਸਿੰਘ ਨੇ ਕਿਹਾ ਖਾਲਸਾ ਜੇ ਤੂੰ ਖਾਲਸਾ ਬਣਨਾ ਹਾਂਜੀਓ ਦੇਖੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰ ਤੂੰ ਆਪਣੇ ਚਿੱਤ ਵਿੱਚ ਯੁੱਧ ਪੈਦਾ ਕਰ ਆਪਣੇ ਮਨ ਵਿੱਚ ਯੁੱਧ ਪੈਦਾ ਕਰ ਆਪਣੇ ਮਨ 'ਚ ਇਨਕਲਾਬ ਲੈ ਕੇ ਆ ਆਪਣੇ ਮਨ ਨੂੰ ਬਦਲ ਜਨਮ ਜਨਮ ਦੀ ਇਸ ਮਨ ਤੋਂ ਮਨ ਲਾ ਗਈ ਕੱਢ ਮੈਲ ਆਪਣੀ ਸਾਰੀ ਇੱਕ ਸੰਘਰਸ਼ ਹੈ ਗੁਰੂ ਗ੍ਰੰਥ ਸਾਹਿਬ ਦਾ ਪਿਆਰੀ ਸਾਹਿਬ ਸੰਗਤ ਅੱਧੇ ਪੰਨੇ ਜਿਹੜੇ ਨਾ ਗੁਰੂ ਗ੍ਰੰਥ ਸਾਹਿਬ ਦੇ
ਉਹ ਸਾਰੇ ਸਾਡੇ ਆਪਣੇ ਵਿਰੋਧ 'ਚ ਲਿਖੇ ਗਏ। ਦਾਸ ਨੇ 5 ਸਾਲ ਲਾ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੋ ਜਿਹਾ ਮਨੁੱਖ ਚਾਹੀਦਾ, ਇਸ ਮਨੁੱਖ 'ਤੇ ਡਾਕਟਰੇਟ ਕੀਤਾ ਮੈਂ ਪੰਜਾਬ ਯੂਨੀਵਰਸਿਟੀ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਲੜਾਈ ਚੱਲਦੀ ਹੈ, ਇੱਕ ਸੰਘਰਸ਼ ਹੈ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਮਨੁੱਖ ਦੇ ਵਿਰੋਧ ਵਿੱਚ, ਮਨੁੱਖ ਦੇ ਕਾਮ, ਕ੍ਰੋਧ, ਲੋਭ, ਹੰਕਾਰ, ਨਫ਼ਰਤ, ਨਿੰਦਾ, ਈਰਖਾ, ਚੁਗਲੀ, ਜੋ ਅਸੀਂ ਕਰਦੇ ਹਾਂ, ਜੋ ਮਨੁੱਖ ਕਰਦਾ ਸੀ ਜਾਂ ਜੋ ਮਨੁੱਖ ਅੱਜ ਕਰ ਰਿਹਾ, ਸਾਰਾ ਗੁਰੂ ਗ੍ਰੰਥ ਸਾਹਿਬ ਉਹਦੇ ਵਿਰੁੱਧ ਦਬਾਅ ਹੈ। ਜਿਹੜੇ ਬੇਇਨਸਾਫੀ ਕਰਦੇ ਨੇ ਉਹਨਾਂ ਵਿਰੁੱਧ ਗੁਰੂ ਗ੍ਰੰਥ ਸਾਹਿਬ ਖਲੋਤਾ ਹੈ। ਜਿਹੜੇ ਨਿਆਂ ਨਹੀਂ ਦਿੰਦੇ ਉਹਦਾ ਵਿਰੁੱਧ ਬਾਣੀ ਖਲੋਤੀ ਹੈ। ਗੁਰਸਿੱਖਾ ਤੂੰ ਪਹਿਲਾ ਸੰਘਰਸ਼ ਆਪਣੇ ਨਾਲ ਲੜਾਈ ਰਚਾ ਲੈ। ਧੰਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੇ, ਦੇ ਅਨਿਤ ਨਾ ਨਿਤ ਰਹੇ ਜਸ ਨਾਵ ਚੜੇ ਮਰ ਸਕਦ ਤਾਰੇ। ਤੇ ਇੱਕ ਹਉਮੈ ਦਾ ਵਿਰੋਧ ਬਹੁਤ ਹੈ ਗੁਰਬਾਣੀ, ਆਪਣੀ ਹਉਮੈ ਨੂੰ ਜ਼ੀਰੋ ਬਣਾ, ਮਿਟਾਉਣਾ, ਆਪਣਾ ਆਪਾ ਮਿਟਾਉਣਾ। ਗੁਰੂ ਅਰਜਨ ਸਾਹਿਬ ਨੇ ਕਿਹਾ ਮੇਰੇ ਕੋਲ ਗਰੀਬੀ ਹੈ, ਮੇਰੇ ਕੋਲ ਨਿਮਰਤਾ ਹੈ। ਉਹ ਕਹਿੰਦੇ ਮੇਰੇ ਕੋਲ ਗਰੀਬੀ ਹੈ, ਮੈਂ ਗਰੀਬੀ ਨਾਲ ਲੜਾਈ ਲੜਨੀ, ਮੈਂ ਦੁਨੀਆ 'ਚ ਨਿਮਰਤਾ ਨੂੰ ਨਾਲ ਰੱਖ ਕੇ ਦੁਨੀਆ ਦੀ ਜੰਗ ਖੇਡਾਂਗਾ। ਗੁਰੂ ਸਾਹਿਬ ਕਹਿੰਦੇ ਗਰੀਬੀ ਗਦਾ ਹਮਾਰੀ, ਮੇਰਾ ਗੁਰਜ ਹੈ ਨਿਮਰਤਾ, ਗਰੀਬੀ ਮੈਨੇ ਨਿਮਰਤਾ। ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਕੋਲ ਇੱਕ ਖੰਡਾ ਵੀ ਹੈਗਾ। ਸਿੱਖਾਂ ਪੁੱਛਿਆ ਮਹਾਰਾਜ ਖੰਡਾ ਕਿਹੜਾ ਤੁਹਾਡਾ? ਉਹ ਕਹਿੰਦੇ ਖੰਡਾ ਮੇਰੇ ਕੋਲ ਖੰਡਾ, ਮੈਂ ਆਪਣੇ ਆਪ ਨੂੰ ਮਿਟਾ ਦਿੱਤਾ ਹੈ, ਮੈਂ ਆਪਣੇ ਆਪ ਨੂੰ ਸਾਰਿਆਂ ਦੀ ਪੈਰਾਂ ਦੀ ਧੂੜ ਬਣਾਤਾ ਹੈ, ਮੇਰਾ ਖੰਡਾ। ਗਰੀਬੀ ਗਦਾ ਬਿਮਾਰੀ ਖੰਨਾ, ਮੇਰੇ ਕੋਲ ਖੰਡਾ ਹੈ, ਸਗਲ ਰੇਨ ਚਾਹੀ, ਸਾਰਿਆਂ ਦੀ ਪੈਰਾਂ ਦੀ ਧੂੜ ਹਾਂ, ਇਹ ਮੇਰਾ ਖੰਡਾ। ਇਸ ਆਗੇ ਉਹ ਨਮਨ ਟਿਕੇ ਬਤਾਈ ਪਹਿਲੀ ਸਾਧ ਸੰਗਤ, ਜਿਹਨਾਂ ਕੋਲ ਨਿਮਰਤਾ ਹੈ, ਨਿਮਰਤਾ ਅਤੇ ਮਿਠਾਸ, ਅਤੇ ਜਿਹਨਾਂ ਆਪੇ ਨੂੰ ਮਿਟਾਇਆ ਹੋਇਆ ਉਹ ਜੀਵਨ ਦੀ ਜੰਗ ਜਿੱਤ ਜਾਂਦੇ। ਜਿਹੜੇ ਆਪਣੇ ਆਪ ਨੂੰ ਜਿਤਾਉਂਦੇ ਉਹ ਹਾਰ ਲੈਂਦੇ, ਲੋਕ ਉਹਨਾਂ ਕੋਲ ਪਿੱਠ ਫੇਰ ਲੈਂਦੇ। ਲੋਕ ਕਹਿੰਦੇ ਨੇ ਤਾਂ ਹਉਮੈ ਜੀ ਬੋ ਆਉਂਦੀ ਹੈ, ਛੱਡੋ ਪਰਾਂ। ਇਹ ਜਿਹੜਾ ਹੋਲਾ ਮਹੱਲਾ ਹੈ ਤੋਂ ਆਪਾਂ ਸਿੱਖਣਾ ਹੈ, ਮੇਰਾ ਸਾਰੀ ਜਿਹੜੀ ਮੇਰੀ ਕਥਾ ਹੈ ਨਾ, ਹੋਲੇ ਮਹੱਲੇ ਤੋਂ ਆਪਾਂ ਕੀ ਸਿੱਖਣਾ ਉਹਦੇ ਆਲੇ ਦੁਆਲੇ ਘੁੰਮਦੀ। ਇੱਕ ਤਾਂ ਇਹ ਸਿੱਖਣਾ ਕਿ ਅਟੈਕ ਕਰੋ, ਜਿੱਦਾਂ ਹੱਲੇ ਜਿੱਦਾਂ ਹੋਲੇ ਮਹੱਲੇ ਦੋ ਸਾਈਡਾਂ ਦਾ ਅਟੈਕ ਹੁੰਦਾ। ਗੁਰੂ ਸਾਹਿਬ ਕੀ ਕਰਦੇ ਸਨ, ਦੋ ਧੜੇ ਬਣਾਉਂਦੇ ਸੀ ਸਿੱਖਾਂ ਦੇ, ਉਹਨਾਂ ਨੂੰ ਲੜਾਉਣਾ, ਯੁੱਧ ਦਾ ਅਭਿਆਸ ਕਰਾਉਣਾ। ਇੱਕ ਹੱਲਾ ਕਰਦੇ ਸੀ, ਇੱਕ ਮੋੜਵਾਂ ਹੱਲਾ, ਹੋਲਾ ਮਹੱਲਾ ਉੱਪਰ ਮੋੜ ਕੇ ਹੱਲਾ ਕਰਨਾ। ਇਸ ਤਰ੍ਹਾਂ ਸਿੱਖਾਂ ਨੂੰ ਤਿਆਰ ਵਿਤਿਆਰ ਕਰਦੇ ਸਨ, ਸਿੱਖੋ ਤੁਸੀਂ ਵੀ ਆਪਣੇ ਆਪ ਦੇ ਵਿਰੋਧ ਵਿੱਚ ਇੱਕ ਲੜਾਈ ਲੜੋ, ਦੇਖੋ ਕਿਸ ਤਰ੍ਹਾਂ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਆਪਣੇ ਔਗਣਾਂ ਵਿਰੁੱਧ ਲੜਾਈ, ਗੁਰੂ ਸਾਹਿਬ ਕਹਿੰਦੇ ਨੇ ਬਈ ਹੋਰ ਕੀ ਕਰਨਾ ਆਪਾਂ, ਅਸੀਂ ਲੜਾਈ ਲੜਨੀ ਹੈ, ਜੀਵਨ ਦੇ ਪੇੜ ਅੰਦਰ ਅਸੀਂ ਨਿਕਲੇ ਹੋਏ ਹਾਂ, ਅੱਗੇ ਵਧਾਂਗੇ ਅਸੀਂ। ਜਿਹਦਾ ਹੁੰਦਾ ਨਾ ਹੱਲਾ, ਹੱਲੇ 'ਚ ਬੰਦੇ ਅੱਗੇ ਵਧਦੇ, ਢਾਲਾਂ ਦੇ ਨਾਲ ਲੜਦੇ ਹੋਏ, ਰੋਕਦੇ ਹੋਏ ਅੱਗੇ ਵਧਦੇ ਨੇ, ਅਸੀਂ ਅੱਗੇ ਵਧਾਂਗੇ ਜ਼ਿੰਦਗੀ ਵਿੱਚ। ਗੁਰਬਾਣੀ 'ਚ ਆਇਆ ਅਗਾਂਹ ਤੂੰ ਤਰ੍ਹਾਂ, ਆਵਾਜ਼ ਬੜੀ ਆ ਰਹੀ ਜੀ ਇੱਥੇ, ਪਲੀਜ਼, ਪਿੱਛੇ ਜੀ ਆਵਾਜ਼ ਬਹੁਤ ਹੈ,
ਦੇਖੋ ਸੰਗਤ ਹੈ, ਸੰਗਤ 'ਚ ਆਵਾਜ਼ ਨਹੀਂ ਦੇਣੀ ਚਾਹੀਦੀ। ਇਹਦੇ ਬੜੀਆਂ ਬੜੀਆਂ ਬਹਿਸਾਂ ਲੋਕ ਛੇੜ ਲੈਂਦੇ ਸੰਗਤ 'ਚ, ਸੰਗਤ 'ਚ ਜਾ ਕੇ ਬੜੀਆਂ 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 ਗੱਲਾਂ ਛੇੜ ਲੈਂਦੇ ਨੇ। ਇੱਥੇ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਵੱਡੀ ਰੁਕਾਵਟ ਸੰਗਤ ਬਣ ਜਾਂਦੀ ਹੈ। ਅਸੀਂ ਅੱਗੇ ਵਧਣਾ ਹੈ, ਅੱਗੇ ਕੌਣ ਵਧੇਗਾ? ਜਿਹਦੇ ਵਿਚਾਰ ਵਧਣਗੇ, ਗੁਰੂ ਦੇ ਵਿਚਾਰ ਲਵਾਂਗੇ, ਸਾਡੇ ਵਿਚਾਰ ਵਧਣਗੇ, ਅਤੇ ਘਟੀਆ ਵਿਚਾਰ ਘਟਣਗੇ, ਵਧੀਆ ਵਿਚਾਰ ਵਧਣਗੇ। ਅਦਾਂ ਪੁੱਤਰਾਂ ਪਿੱਛੇ ਫੇਰ ਨਾ ਮੋਢੜਾ। ਦੇਖੋ ਜੀ, ਇਹ ਪਿੱਛੇ ਬੰਦ ਕਰਾ ਦਿਆ, ਨਹੀਂ ਤੇ ਮੈਂ ਬੰਦ ਕਰ ਦੇਣਾ। ਇਹ ਪਿੱਛੇ ਗੱਲਬਾਤ ਨਾ ਕਰੋ ਜੀ, ਪਲੀਜ਼। ਸੰਗਤ ਵਿੱਚ ਕੋਈ ਬੰਦਾ ਜਿਹੜਾ ਹੈ ਇਹ ਪ੍ਰਣ ਲੈ ਕੇ ਬੈਠਿਆ ਕਰੇ ਕਿ ਮੈਂ ਗੱਲ ਨਹੀਂ ਕਰਨੀ। ਰਹਿਤਨਾਮਿਆਂ 'ਚ ਬਹੁਤ ਇਹਦਾ ਵਿਰੋਧ ਕੀਤਾ ਗਿਆ। ਅਦਾਂ ਪੁੱਤਰਾਂ ਹੈ ਇਨਸਾਨ, ਅੱਗੇ ਹੀ ਅੱਗੇ ਜਾਣਾ ਹੈ, ਪਿੱਛੇ ਫਿਰ ਨਾ ਮੋਢੜਾ। ਸਿੱਝ ਪਿਆ ਵਾਰ, ਫਿਰ ਨਾ ਹੋਵੀ ਜਨਮਣਾ। ਇਸੇ ਵਾਰ ਜੀਵਨ ਦੀ ਲੜਾਈ ਜਿੱਤਣੀ ਹੈ, ਕੱਲ੍ਹ ਨੂੰ ਕੀ ਪਤਾ ਕਿਹੜੀ ਜੂਨ ਫਿਰ ਮਿਲ ਜਾਏ। ਇੱਕ ਹੋਲੇ ਮਹੱਲੇ ਤੋਂ ਆਪਾਂ ਕੀ ਸਿੱਖਣਾ ਹੈ? ਇਸ ਦੁਨੀਆਂ ਨੂੰ ਪਰਮਾਤਮਾ ਦਾ ਨਿਵਾਸ ਅਸਥਾਨ ਬਣਾਉਣਾ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਇਹ ਦੁਨੀਆਂ ਕਿਸ ਲਈ ਬਣਾਈ ਗਈ ਹੈ? ਇਹ ਸੰਤ ਹੇਤ ਪ੍ਰਭ ਤ੍ਰਿਗੁਣ ਧਾਰੇ, ਜਿਹੜੇ ਸੰਤ ਵਿਅਕਤੀ ਨੇ, ਜਿਹੜੇ ਨੇਕ ਵਿਅਕਤੀ ਨੇ, ਉਹਨਾਂ ਦੇ ਵਿਕਾਸ ਲਈ ਦੁਨੀਆਂ ਬਣੀ ਹੈ। ਇੱਥੇ ਲੋਕ ਉਹ ਵੀ ਤਰੱਕੀ ਕਰਨ ਲੱਗ ਜਾਂਦੇ ਨੇ ਜਿਹੜੇ ਲੋਕ ਕਰਪਟ ਨੇ, ਭੈੜੇ ਨੇ, ਕ੍ਰਾਈਮ ਕਰਦੇ ਨੇ, ਜੁਰਮ ਕਰਨ ਵਾਲੇ ਲੋਕ ਜਿਹੜੇ ਨੇ ਉਹਨਾਂ ਦੇ ਬਹੁਤ ਵੱਡੇ ਘਾੜੇ ਬਣ ਰਹੇ ਨੇ। ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਨੇ, ਸਾਧ ਸਮੂਹ ਪ੍ਰਸੰਨ ਫਿਰੇ, ਜਗ ਸਤਰ ਸਭੇ ਅਵਲੋਕ ਛਪੇਂਗੇ। ਗੁਰੂ ਸਾਹਿਬ ਨੇ ਕਿਹਾ ਸੀ, ਯੁੱਗ ਆਊਗਾ, ਸਾਧਾਂ ਦੇ ਸਮੂਹ ਜਿਹੜੇ ਨੇ, ਗੁੱਡ ਪੀਪਲ ਜਿਹੜੇ ਨੇ, ਨੇਕ ਲੋਕ ਨੇ, ਉਹਨਾਂ ਦੇ ਜਿਹੜੇ ਦਲ ਨੇ ਉਹ ਤਰੱਕੀਆਂ ਕਰਨਗੇ, ਅਤੇ ਜਿਹੜੇ ਮਨੁੱਖਤਾ ਦੇ ਦੋਖੀ ਨੇ ਉਹ ਖਤਮ ਹੋ ਜਾਣਗੇ। ਇਹ ਵਿਸ਼ਵਾਸ ਲੈ ਕੇ ਚੱਲਣਾ ਪਏਗਾ ਕਿ ਨੇਕੀ ਜਿੱਤੇਗੀ। ਔਰ ਇੱਕ ਹੋਲੇ ਮਹੱਲੇ ਤੋਂ ਆਪਾਂ ਇੱਕ ਹੋਰ ਗੱਲ ਸਿੱਖਣੀ ਕੀ, ਕਿ ਅਸੀਂ ਪਖੰਡੀਆਂ ਦੇ ਟੋਟੇ ਟੋਟੇ ਕਰਨੇ ਨੇ, ਪਖੰਡ ਸਮਾਜ 'ਚ ਰਹਿਣ ਨਹੀਂ ਦੇਣਾ। ਦੇਖੋ, ਤਿੰਨ ਚੀਜ਼ਾਂ ਨੇ ਸਮਾਜ 'ਚ, ਇੱਕ ਧਰਮ, ਇੱਕ ਸਮਾਜ ਅਤੇ ਇੱਕ ਰਾਜਨੀਤੀ। ਧਰਮ, ਸਮਾਜ ਅਤੇ ਰਾਜਨੀਤੀ ਵਿੱਚ ਜਿਤਨਾ ਪਖੰਡ ਹੈ ਉਹਦਾ ਵਿਰੋਧ ਗੁਰਬਾਣੀ 'ਚ ਕੀਤਾ ਗਿਆ। ਧਾਰਮਿਕ ਲੋਕਾਂ ਨੂੰ ਕਿਹਾ ਗਿਆ, ਓਏ ਤੁਸੀਂ ਧਰਮ ਧਰਮ ਕਰਦੇ ਹੋ, ਧਰਮ ਦੀਆਂ ਰਸਮਾਂ ਕਰਦੇ ਹੋ। ਗੁਰੂ ਸਾਹਿਬ ਨੇ ਕਿਹਾ, ਨਮਾਜ਼ਾਂ ਪੜ੍ਹਦੇ ਹੋ, ਨਮਾਜ਼ ਪੜ੍ਹੀ ਛੱਡ ਦਿਓ, ਕੋਈ ਫਾਇਦਾ ਨਹੀਂ, ਕਿਉਂਕਿ ਮਾਨਸ ਖਾਣੇ ਕਰੇ ਨਮਾਜ਼, ਮਨੁੱਖਾਂ ਦਾ ਖੂਨ ਪੀਂਦੇ ਹੋ, ਨਾਲੇ ਨਮਾਜ਼ਾਂ ਪੜ੍ਹਦੇ, ਕੋਈ ਫਾਇਦਾ ਨਹੀਂ ਨਮਾਜ਼ ਦੀ। ਧਰਮ ਦੇ ਵਿੱਚ ਪਖੰਡ ਦਾ ਵਿਰੋਧ ਹੋ। ਸਮਾਜ 'ਚ ਬ੍ਰਾਹਮਣਾਂ ਨੂੰ ਕਿਹਾ, ਬ੍ਰਾਹਮਣ ਨਾ ਬਈ ਜੀਆਂ ਘਾਇ, ਉਹ ਬ੍ਰਾਹਮਣ ਤੁਸੀਂ ਇਸ਼ਨਾਨ ਕਰਦੇ ਹੋ, ਜੀਵਾਂ 'ਤੇ ਤੁਸੀਂ ਜ਼ੁਲਮ ਕਰਦੇ ਹੋ, ਸ਼ਡਿਊਲਡ ਕਾਸਟ 'ਤੇ ਤੁਸੀਂ ਜ਼ੁਲਮ ਕਰ ਰਹੇ ਹੋ, ਅਤੇ ਰਾਜਨੀਤੀ ਰਾਜਿਆਂ ਦਾ ਖਿਲਾਫ਼ ਅਤੇ ਗੁਰੂ ਗ੍ਰੰਥ ਸਾਹਿਬ ਸਾਰਾ ਖਲੋਤਾ।
ਬਾਣੀ ਸਾਰੇ ਰਾਜੇ ਜਿਹੜੇ ਜ਼ਾਲਮ ਰਾਜੇ ਨੇ। ਗੁਰੂ ਨਾਨਕ ਨੇ ਗੱਲ ਕੀਤੀ ਪਿਆਰੀ ਸਾਧ ਸੰਗਤ, ਗੁਰੂ ਨਾਨਕ ਕਹਿੰਦੇ ਨੇ ਮੈਂ ਤਾਂ ਜਿਹੜਾ ਜ਼ੁਲਮ ਕਰਦਾ ਹੈ, ਜਿਹੜਾ ਰਾਜਾ ਜ਼ੁਲਮ ਕਰਦਾ, ਮੈਂ ਉਹਨੂੰ ਮਨੁੱਖ ਨਹੀਂ ਮੰਨਦਾ। ਹੀ ਇਜ਼ ਨਾਟ ਮੈਂ, ਹੀ ਇਜ਼ ਅ ਫਰੋਸ਼ੀਅਸ ਐਨੀਮਲ, ਉਹ ਤਾਂ ਖੂਨਖਾਰ ਜਾਨਵਰ ਹੈ। ਜ਼ਾਲਮ ਰਾਜਿਆਂ ਦੇ ਖਿਲਾਫ਼ ਗੁਰੂ ਨੇ ਬੜਾ ਵੱਡਾ ਯੁੱਧ ਛੇੜਿਆ ਗੁਰੂ ਗ੍ਰੰਥ ਸਾਹਿਬ ਅੰਦਰ, ਔਰ ਕਿਹਾ ਰਾਜੇ ਸ਼ੀ ਮੁਕੱਦਮ ਬੁੱਧ, ਰਾਜੇ ਸ਼ੇਰ ਹਨ, ਇਹ ਮਨੁੱਖ ਥੋੜ੍ਹੀ ਨੇ, ਇਹ ਤਾਂ ਜਾਨਵਰ ਨੇ, ਮਾਸ ਖਾਣ ਵਾਲੇ ਲੋਕਾਂ ਦਾ ਖੂਨ ਪੀ ਰਹੇ ਨੇ। ਤਾਂ ਗੁਰੂ ਸਾਹਿਬ ਨੇ ਕਿਹਾ ਮਹਾਰਾਜ ਰਾਜਿਆਂ ਬਾਰੇ ਤੁਸੀਂ ਦੱਸ ਦਿੱਤਾ, ਹੁਣ ਸਾਰਾ ਵਜ਼ੀਰਾਂ ਬਾਰੇ ਵੀ ਦੱਸ ਦਿਓ। ਗੁਰੂ ਨਾਨਕ ਜੀ ਸਾਨੂੰ ਵਜ਼ੀਰਾਂ ਬਾਰੇ ਦੱਸੋ, ਕਹਿੰਦੇ ਵਜ਼ੀਰ ਕੁੱਤਾ ਬਿੰਦੀ ਦੇ ਮਾਲਕ ਨੇ, ਰਾਜੇ ਸ਼ੀ ਮੁਕੱਦਮ ਕੁੱਤੇ। ਬਿਲਦੀਆਂ ਨੇ ਮਨੁੱਖ, ਦੋ ਟੰਗਾਂ ਵਾਲਾ ਹੋ ਕੇ ਵੀ, ਦੋ ਬਾਹਾਂ ਵਾਲਾ ਆਕਾਰ ਹੋ ਕੇ ਵੀ ਕੁੱਤਾ ਬਿਰਦੀ ਵਾਲਾ ਹੋ ਸਕਦਾ। ਗੁਰੂ ਸਾਹਿਬ ਨੇ ਕਿਹਾ ਲੱਗ ਕੁੱਤਾ ਕੂੜ ਛੂੜਾ, ਲਾਲਚ ਵਜੋਂ ਬੰਦਾ ਕੁੱਤਾ ਝੂਠ ਬੋਲਦਾ, ਨੀਵੀਂ ਦਾਦਾ ਚੂੜਾ, ਅਸੀਂ ਚੂੜੇ ਨਵੇਂ ਚੂੜੇ ਕਹੀ ਜਾਂਦੇ। ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਝੂਠਾ ਬੰਦਾ ਹੈ ਉਹਦਾ ਨਾਂ ਚੂੜਾ। ਕਿੱਥੇ ਜਾਵਾਂਗੇ ਬਚ ਕੇ ਆਪਾਂ ਗੁਰੂ ਕੋਲੋਂ? ਗੁਰੂ ਦਾ ਹਥਿਆਰ ਬੜਾ ਤੇਜ਼ ਹੈ, ਬਾਣੀ ਜਿਹੜੀ ਹੈ ਉਹ ਸਾਡਾ ਸੁਧਾਰ ਮੰਗਦੀ ਹੈ। ਬਾਣੀ ਸਾਡੇ ਕੋਲੋਂ ਰੱਬ ਵਰਗਾ ਮਨੁੱਖ ਮੰਗਦੀ ਹੈ, ਬਾਣੀ ਚਾਹੁੰਦੀ ਹੈ ਮਨੁੱਖ ਬਣ ਜਾਣ। ਇਹ ਹੁਣ ਪਤਾ ਨਹੀਂ ਕੀ ਬਣ ਗਏ ਨੇ। ਗੁਰੂ ਸਾਹਿਬ ਕਹਿੰਦੇ ਕੱਲੀ ਅੰਦਰ ਨਾਨਕਾ ਜਿੰਨਾ ਕਾ ਅਵਤਾਰ। ਸਮਾਂ ਭੈੜਾ ਆ ਗਿਆ, ਘਰ ਘਰ ਜਿਨ ਜੰਮ ਰਹੇ, ਪਿਓ ਜਨੂਰਾ ਧੀ ਜਨੂਰੀ ਜੋਰੂ ਜਿੰਨਾ ਕਾ ਸਿੱਖਦਾ। ਪਿਓ ਜਿਨ, ਧੀ ਜਿਨ, ਅਤੇ ਜਿਹੜੀ ਜਨਾਨੀ ਹੈ ਔਰਤ ਮਾਂ ਜਿਹੜੀ ਹੈ ਉਹ ਜਿੰਨਾ ਦਾ ਸਰਦਾਰ। ਆ ਜਦੋਂ ਸੰਤ ਆਸਾਰਾਮ ਦੇ ਤੁਸੀਂ ਕੇਸ ਪੜਿਆ ਪਿਛਲੇ ਸਾਲਾਂ ਤੋਂ ਚੱਲ ਰਿਹਾ, ਉਹ ਜਦੋਂ ਪਕੜਿਆ ਗਿਆ ਉਹਦੀ ਵਾਈਫ ਵੀ ਪਕੜੀ ਗਈ, ਉਹਦੀ ਧੀ ਵੀ ਪਕੜੀ ਗਈ, ਤਾਂ ਮੁੰਡਾ ਵੀ ਪਕੜਿਆ ਗਿਆ, ਆਪ ਵੀ ਪਕੜਿਆ ਗਿਆ। ਅਤੇ ਮੈਂ ਗੁਰੂ ਨਾਨਕ ਸਾਹਿਬ ਦੇ, ਮੈਨੂੰ ਲਾਈਨ ਚੇਤੇ ਆਈ, ਮੈਂ ਕਿਹਾ ਤੁਹਾਨੂੰ ਗੁਰੂ ਨਾਨਕ ਤੂੰ ਵਾਕਈ ਠੀਕ ਕੀਤਾ ਕਿ ਸਾਰਾ ਟੱਬਰ ਹੀ ਜਿਹੜਾ ਜਿੰਨਾ ਦਾ ਹੋਇਆ। ਕਹਿੰਦੀ ਸਾਧ ਸੰਗਤ ਬਾਣੀ ਜੋ ਹੈ ਉਹ ਸਾਨੂੰ ਕਹਿੰਦੀ ਪਵਿੱਤਰ ਬਣੋ। ਹੁਣ ਹੋਲਾ ਮਹੱਲਾ ਜਿਹੜਾ ਇਹਦੇ 'ਚ ਅਸੀਂ ਗੱਲ ਸਿੱਖਣੀ ਹੈ ਕਿ ਪਖੰਡ ਜਿਹੜਾ ਅਸੀਂ ਰਹਿਣ ਨਹੀਂ ਦੇਣਾ। ਇਹ ਜਿਹੜੀਆਂ ਆਪਾਂ ਘੁਮਾਉਂਦੇ ਹਾਂ, ਆਪਣੇ ਆਪ ਨੂੰ ਪਿਆਰ ਕਰ ਰਹੇ ਹਾਂ, ਹੋਲਾ ਮਹੱਲਾ ਆਖਦਾ ਹੈ ਕਿ ਪਖੰਡੀਆਂ ਦੇ ਉੱਤੇ ਹੱਲੇ ਕਰਨੇ ਪੈਣਗੇ ਤੁਹਾਨੂੰ। ਔਰ ਇੱਕ ਹੋਲਾ ਮਹੱਲਾ ਸੱਚ ਨੂੰ, ਸੱਚ ਰੁੱਲ ਰਿਹਾ ਇਸ ਸਮੇਂ, ਸੱਚ ਦੇ ਮਿੱਟੀ ਧੂੜ ਵਿੱਚ ਸੱਚ ਚਲਾ ਗਿਆ, ਝੂਠ ਜਿਹੜਾ ਉਹਦਾ ਰਾਜ ਹੋ ਗਿਆ। ਗੁਰੂ ਸਾਹਿਬ ਕਹਿੰਦੇ ਨੇ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਆਪਾਂ ਸੱਚ ਨੂੰ ਤਖ਼ਤ ਤੇ ਬਹਾਉਣਾ ਹੈ, ਝੂਠ ਤੇ ਅਸੀਂ ਉਹਨਾਂ ਨੂੰ ਉਹਦਾ ਵਿਰੋਧ ਕਰਨਾ। ਇੱਕ ਪੰਜ ਵਿਕਾਰਾਂ ਤੇ ਕਾਬੂ ਜ਼ਰੂਰ ਪਾਉਣਾ, ਇਹ ਸਾਡੇ ਦੁਸ਼ਮਣ ਨੇ, ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ। ਦੇਖੋ ਨਾ, ਸਾਡੇ ਘਰ ਤੇ ਕੋਈ ਕਬਜ਼ਾ ਕਰ ਰਿਹਾ, ਡਾਕੂ ਚੋਰ ਆ ਜਾਣ, ਘਰ ਤੇ ਕਰ ਲੈਣ ਕਬਜ਼ਾ, ਸਾਨੂੰ ਅੰਦਰ ਵੜਨ ਨਾ ਦੇਣ, ਅਸੀਂ ਤੇ
ਸੌ ਗੱਲਾਂ ਕਰਾਂਗੇ, ਪੁਲੀਸੀ ਬਦਲਾਵਾਂਗੇ, ਬੰਦੇ ਸੱਦਾਂਗੇ, ਉਹ ਸਾਡਾ ਘਰ ਜਿਹੜਾ ਡਾਕੂਆਂ ਨੇ ਬਦਲ ਲੈਂਦਾ। ਆਮ ਤੌਰ 'ਤੇ ਪੰਜਾਬ 'ਚ ਬੜੀਆਂ ਘਟਨਾ ਹੋ ਜਾਂਦੀਆਂ, ਕਈ ਵਾਰੀ ਕਿਰਾਏਦਾਰ ਹੀ ਨਹੀਂ ਨਿਕਲਦੇ, ਕਿਰਾਏਦਾਰ ਹੀ ਕਬਜ਼ਾ ਕਰਕੇ ਬਹਿਣਗੇ। ਉਹ ਬਈ ਉਹ ਤੇ ਕਬਜ਼ਾ ਕਰਕੇ ਬਹਿੰਦੇ, ਜਿਹੜਾ ਕਬਜ਼ਾ ਸਾਡੇ 'ਤੇ ਕੀਤਾ ਕਾਮ ਨੇ, ਕ੍ਰੋਧ ਨੇ, ਲੋਭ ਤੇ ਲਾਲਚ, ਇਹਨਾਂ ਨੇ ਕਬਜ਼ਾ ਕੀਤਾ, ਇਹਦਾ ਕਬਜ਼ਾ ਵੀ ਆਪਾਂ ਤੋੜਨਾ ਪੈ ਨਹੀਂ ਸਕਦਾ। ਗੁਰਬਾਣੀ ਆਪਦੀ ਹੈ, ਚਾਰ ਅੱਗ ਦੀਆਂ ਨਦੀਆਂ ਚੱਲ ਰਹੀਆਂ ਨੇ। ਗੁਰੂ ਨਾਨਕ ਸਾਹਿਬ ਨੇ ਕਿਹਾ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਇੱਕ ਹਿੰਸਾ ਦੀ ਨਦੀ ਚੱਲ ਰਹੀ ਹੈ, ਜ਼ੁਲਮ ਬੜਾ, ਬੰਦਿਆਂ ਦੇ ਬੰਬ ਨਾਲ ਬੰਬ ਬੰਨੇ ਹੋਏ ਨੇ, ਸਰੀਰ ਦੇ ਨਾਲ ਆਪ ਵੀ ਉੱਡ ਰਹੇ, ਲੋਕਾਂ ਨੂੰ ਉਡਾ ਰਹੇ। ਹੰਸ, ਹੰਸ ਮੈਨੇ ਹਿੰਸਾ, ਇੱਕ ਪੈਰੀ ਸਾਹਿਬ ਹੇਗ ਦੀ ਬਿਮਾਰੀ ਬੜੀ ਹੈ। ਆਪਣੇ ਆਪਣੇ ਨੂੰ ਫਾਲੋ, ਆਪਣੇ ਪੁੱਤਰਾਂ ਨੂੰ ਅੱਗੇ ਵਧਾਓ, ਆਪਣੇ ਪਿੰਡ ਨੂੰ ਅੱਗੇ ਵਧਾਓ, ਆਪਣੇ ਘੜੇ ਨੂੰ ਅੱਗੇ ਵਧਾਓ। ਕਿਆ ਬਾਤ, ਖੁਦਗਰਜ਼ੀ ਸਭ ਤੋਂ ਵੱਡਾ ਪਾਪ ਹੈ, ਖੁਦਗਰਜ਼ੀ ਸਭ ਤੋਂ ਵੱਡਾ ਪਾਪ, ਸਭ ਤੋਂ ਵੱਡਾ ਪਾਪ ਹੈ ਮੈਂ ਦੀ ਪੂਜਾ। ਜਿਹੜਾ ਬੰਦਾ ਕਹੇ ਮੇਰੇ ਮਗਰ ਨਾ ਬੋਲੀ, ਬੜਾ ਗੁਨਾਹ ਕਰ ਰਹੇ ਨੇ ਲੋਕ ਜਿਹੜੇ ਮੈਂ ਦੀ ਪੂਜਾ ਸਿਖਾਈ ਜਾ ਰਹੀ। ਇਸ ਕਰਕੇ ਇਹਦਾ ਵਿਰੋਧ ਵੀ ਆਪਾਂ ਕਰਨਾ ਹੈ। ਹੰਸ ਹੇਤ, ਹੇਤ ਹੁੰਦਾ ਅਟੈਚਮੈਂਟ, ਆਪਣੇ ਪਰਿਵਾਰ ਕਬੀਲੇ ਨੂੰ ਅੱਗੇ ਲਿਆਉਣਾ। ਹੰਸ ਹੇਤ ਲੋਭ, ਲੋਭ ਦੀ ਨਦੀ, ਲਾਲਚ ਦੀ ਨਦੀ ਨੇ ਬੜੇ ਬੜੇ ਮਨਿਸਟਰ ਰੇਲ ਦਿੱਤੇ ਨੇ, ਸਭ ਜੇਲ੍ਹਾਂ 'ਚ ਫਿਰਦੇ ਨੇ, ਤਿਹਾੜ ਜੇਲ੍ਹ ਜਦ ਰੇਲ। ਲੋਭ ਨੇ ਬੰਦੇ ਦੀ ਮੱਤ ਮਾਰ ਦਿੱਤੀ ਹੈ, ਮਾਇਆ ਦੇ ਲਾਲਚ ਨੇ ਦੁਨੀਆਂ ਵਿਗਾੜ ਦਿੱਤੀ ਹੈ। ਅਗਰ ਮੈਂ ਸ਼ਬਦ ਬੋਲ ਗਿਆ ਫਟਾਫਟ, ਲੋਭ ਨੇ ਦੁਨੀਆਂ ਵਿਗਾੜ ਦਿੱਤੀ ਹੈ। ਇਹ ਗੁਰੂ ਨਾਨਕ ਸਾਹਿਬ ਨੇ ਕਿਹਾ, ਇਹਨ ਜੜ ਕਾਰਨ ਘਣੀ ਵਿਗੁੱਤੀ, ਇਸ ਦੌਲਤ ਨੇ ਬਹੁਤੀ ਦੁਨੀਆਂ ਖਰਾਬ ਕਰਤੀ। ਇਹਨ ਜੜ ਕਾਰਨ ਘਣੀ ਵਿਗੁੱਤੀ, ਘਣੀ ਮੈਂ ਬਹੁਤੀ ਲੁਕਾਈ, ਲੱਖਾਂ ਦੀ ਗਿਣਤੀ ਵਿੱਚ ਲੋਕੀ ਲਾਲਚ ਦੀ ਨਦੀ ਜੁੜੇ ਜਾ ਰਹੇ ਨੇ। ਇਨ ਜਲ ਘਣੀ ਖੁਆਈ, ਆਪਾਂ ਵਾਜੋ ਹੋਵੇ ਨਾ ਹੀ ਮੋਇਆ ਸਾਥ ਨਹੀਂ ਜਾਈ। ਇਹ ਨਦੀਆਂ ਚੱਲ ਰਹੀਆਂ ਨੇ, ਕੋਪ ਗੁੱਸੇ ਦੀ ਨਦੀ ਚੱਲ ਰਹੀ ਹੈ, ਕਾਮ ਕ੍ਰੋਧ ਕਾਇਆ ਕੋ ਗਲਦੇ, ਸਰੀਰ ਗਲ ਜਾਂਦਾ ਹੈ ਕਾਮ ਦੇ ਕ੍ਰੋਧ ਦੇ ਨਾਲ। ਗੁਰੂ ਸਾਹਿਬ ਕਹਿੰਦੇ ਨੇ ਇਹਨਾਂ ਦੇ ਵਿਰੋਧ ਵੀ ਆਪਾਂ ਇੱਕ ਆਵਾਜ਼ ਉਠਾਉਣੀ ਹੈ, ਇੱਕ ਆਪਣੇ ਆਪ ਦਾ ਕੁਛ ਵੀ ਨਹੀਂ ਸਮਝਣਾ, ਸਾਰਾ ਕੁਛ ਸਮਝਣਾ ਰੱਬ ਦਾ ਹੈ, ਮੇਰਾ ਤਾਂ ਕੁਛ ਵੀ ਨਹੀਂ। ਵੈਸੇ ਵੀ ਦੇਖੋ ਨਾ, ਜਿੱਦਾਂ ਦੀ ਬੋਡੀ ਸਾਡੀ ਬਣੀ ਹੈ, ਜਿੱਦਾਂ ਦਾ ਸਰੀਰ ਹੈ, ਇਹ ਰੱਬ ਦੀ ਰਚਨਾ ਹੀ, ਰੱਬ ਹੀ ਬਣਾ ਸਕਦਾ। ਕੋਈ ਕੁਦਰਤ ਦੇ ਨਿਯਮ ਅਨੁਸਾਰ ਹੀ ਚੀਜ਼ਾਂ ਬਣ ਸਕਦੀਆਂ। ਮਨੁੱਖ ਜਿਹੜਾ ਇਹਦਾ ਮੂਲ ਕੀ ਹੈ, ਮਨੁੱਖ ਆਰੰਭ ਕਿੱਥੋਂ ਹੁੰਦਾ, ਬੜਾ ਨਿਗੂਣਾ ਜਿਹਾ ਮੂਲ ਹੈ। ਮਾਂ ਦੀ ਰੱਤ ਔਰ ਪਿਤਾ ਦਾ ਬਿੰਦ, ਇਸ ਤੋਂ ਬੰਦਾ ਬਣਦਾ। ਰਮਈਆ ਕੇ ਗੁਣਚੇਤ ਪਨਾਨੀ, ਕਮਨ ਮੂਲ ਤੇਰਾ ਕੀ ਮੂਲ ਹੈ, ਤੇ ਕਮਨ ਦਿਸਟਾਨੀ, ਤੂੰ ਕਿੰਨਾ ਵਧੀਆ ਤੇਰਾ ਸਰੀਰ ਦਿਖ ਰਿਹਾ ਹੈ। ਆਪਣੇ ਆਪ ਨੂੰ ਕੁਝ ਸਮਝਣਾ ਬੜੀ ਵੱਡੀ ਅਗਿਆਨਤਾ। ਸ਼ਾਹ ਹੁਸੈਨ ਪੰਜਾਬ ਦਾ ਕਵੀ ਹੋਇਆ, ਉਹ ਕਹਿੰਦਾ ਮਰਨਾ ਤਾਂ ਮਾਣਾ ਕੇ ਹਾ, ਬੰਦੇ ਨੇ ਮਾਰੀ ਜਾਣਾ ਮਾਨ ਕਰ ਲੈ,
ਫਿਰ ਅਭਿਆਨ ਨਹੀਂ ਜਿਹੜੇ ਲੋਕ ਹੋਣੇ ਕਰਦੇ ਕੀ ਪਤਾ ਕਾਲ ਦਾ ਤਮਾਸ਼ਾ ਕਦੋਂ ਲੱਗਣਾ। ਜਾਗ ਜਾਗ ਮੁਸਾਫਰਾ ਤੂੰ ਬੋਝ ਫੜ, ਕਾਲ ਦਾ ਤਮਾਸ਼ਾ ਆਇਆ ਹੁਣ ਨੇੜੇ ਛੂਟ ਦਾ, ਕਾਫੀ ਪੈਰ ਤੋਂ ਪਸਾਰ ਪਿਆ ਓਏ ਮੌਤ ਦਾ ਨਜ਼ਾਰਾ ਤੇਰੇ ਸਿਰ ਪਰ ਕੂਕਦਾ, ਅੱਖੀਆਂ ਉਧਾਰ ਦੇਖ ਕਾਲੇ ਕੀ ਹਾਲ ਕਾਲ ਮਖਲੂਕ ਦਾ, ਤੇ ਨੇਕੀ ਤੂੰ ਕਮਾਏ ਲੈ ਦਾਸ ਭਗਵਾਨ ਦਾਸ, ਨੇਕੀ ਕਮਾ ਮੇਰਾ ਚੰਦ ਰੋਜ ਵਸਾਹੋ ਨਹੀਂ ਭੂਲ। ਕਿਹਦੇ ਬੱਚੇ ਨੇ ਰਾਜਾ ਮਜਾਰਾ ਸੰਤ ਬਣੇ ਬੰਬੇ ਦੇ ਨੇੜੇ ਬਜਾਰਾ ਪਿੰਡ ਹੈ ਨਾਲ ਪਰ, ਇਹ ਉਹਨਾਂ ਨੇ ਬੱਚੇ ਦਾਸ ਨੇ ਪਿੱਛੇ ਡੇਢ ਸਾਲ ਆ ਕੇ ਉਹਨਾਂ 'ਚ ਕਿਤਾਬ ਲਿਖੀ, ਉਹਦੇ 'ਚ ਦਾਸ ਕਰਨ ਲੱਗ ਗਿਆ। ਉਹ ਕਹਿੰਦੇ ਨੇ ਨੇਕੀ ਤੂੰ ਕਮਾਏ ਲੈ ਦਾਸ ਭਗਵਾਨ ਦਾਸ, ਮੇਰਾ ਚੰਦ ਰੋਜ਼ ਵਸਾਓ ਨਹੀਂ ਫੂਕਦਾ। ਕਦੋਂ ਫੂਕ ਨਿਕਲ ਜਾਣੀ ਬੰਦੇ ਦੀ ਕੋਈ ਵਸਾ ਨਹੀਂ, ਕਿਉਂ ਮਾਣ ਕੱਢਣ ਹੈ, ਮਾਣ ਦੇ ਵਿਰੋਧ ਵਿੱਚ ਹੰਕਾਰ ਦੇ ਵਿਰੋਧ 'ਚ ਪਾਣੀ ਇੰਨੀ ਖੜੀ ਹੈ। ਤੁਹਾਨੂੰ ਇੱਕ ਪਿਆਰੀ ਸਾਹਿਬ ਸਿੰਘ ਸਾਰੀ ਉਮਰ ਦਾ ਕੰਮ ਲੱਭ ਜਾਣਾ ਤੁਹਾਨੂੰ ਕਰਨ ਲਈ, ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸੀ ਉਹਨੂੰ ਪੜ੍ਹਨਾ ਸ਼ੁਰੂ ਕਰ ਦੇਣਾ ਅਰਥ, ਤੁਸੀਂ ਕਹਿਣਾ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਨਹੀਂ ਕਰਨੀ ਨਿੰਦਾ ਚੁਗਲੀ, ਮੈਂ ਨਹੀਂ ਜਾਣਾ ਕਿਸੇ ਮੀਟਿੰਗ 'ਤੇ, ਮੇਰੀ ਮੀਟਿੰਗ ਗੁਰੂ ਨਾਲ, ਮੇਰੀ ਮੀਟਿੰਗ ਗੁਰੂ ਗ੍ਰੰਥ ਸਾਹਿਬ ਨਾਲ, ਮੇਰੀ ਮੀਟਿੰਗ ਗੁਰੂ ਨਾਨਕ ਨਾਲ, ਮੈਂ ਜਪਜੀ ਪੜ੍ਹਨੀ ਹੈ, ਮੈਂ ਸੁਖਮਨੀ ਸਾਹਿਬ ਪੜ੍ਹਨਾ ਹੈ, ਮੈਂ ਗੁਰੂ ਅਰਜਨ ਸਾਹਿਬ ਨੂੰ ਮਿਲਣਾ, ਮੈਂ ਕੀ ਲੈਣਾ ਦੁਨੀਆਂ ਤੋਂ। ਦੱਸੇ ਗੁਰੂ ਤੁਹਾਡੇ ਕੋਲ ਨੇ, ਪਾਣੀ ਤੁਹਾਡੇ ਕੋਲ ਹੈ, ਤੁਸੀਂ ਤਾਂ ਸੁਭਾਵਸ਼ਾਲੀ ਹੋ, ਅਸੀਂ ਤਾਂ ਵੀ ਫਰਜ਼ ਸਨਮਾਨ ਹੋਣਾ ਚਾਹੀਦਾ ਕਿ ਸਾਡੇ ਕੋਲ ਉਹ ਗ੍ਰੰਥ ਹੈ ਜਿਸ ਨੂੰ ਦੁਨੀਆਂ ਵਿੱਚ ਖੋਜਿਆ ਜਾ ਰਿਹਾ ਹੈ, ਜਿਸ ਨੂੰ UNO ਵਾਲਿਆਂ ਨੇ ਟ੍ਰਾਂਸਲੇਟ ਕੀਤਾ ਹੈ। ਅੰਗਰੇਜ਼ ਜਿਹੜੇ ਨੇ ਉਹ ਜ਼ਿਆਦਾ ਨੰਬਰ ਲੈ ਗਏ ਨੇ, ਅੰਗਰੇਜ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਖੋਜ ਕੀਤੀ, ਗ੍ਰੰਥਮ ਨੇ ਖੋਜ ਕੀਤੀ, ਵਕਾਲਤ ਨੇ ਕੀਤੀ, ਸਾਨੂੰ ਵੀ ਕੁਝ ਜੇ ਲਗਨ ਲੱਗੀ ਹੈ ਤੇ ਅੰਗਰੇਜ਼ਾਂ ਨੂੰ ਵੇਖ ਵੇਖ ਕੇ, ਦੂਜੇ ਧਰਮਾਂ ਵਾਲੇ ਗੁਰਬਾਣੀ ਦੀ ਖੋਜ ਕਰੀ ਜਾ ਰਹੇ ਨੇ, ਫਾਇਦੇ ਉਠਾਈ ਜਾ ਰਹੇ ਨੇ, ਅਸੀਂ ਜਿਹੜੇ ਹਾਂ ਖੁਸ਼ ਕਰ ਰਹੇ ਹਾਂ, ਸਾਡੇ ਮਨ ਸਰ ਬਣੇ ਪਏ, ਸਾਡੇ ਮਨ ਅਸੀਂ ਪਿਆਰ ਭੁੱਲ ਗਏ, ਅਸੀਂ ਨਿਮਰਤਾ ਭੁੱਲ ਗਏ, ਅਸੀਂ ਬੋਲਣਾ ਭੁੱਲ ਗਏ, ਸਾਨੂੰ ਬੋਲੀ ਨਹੀਂ ਵਰਤਣੀ ਆ ਰਹੀ, ਵਿਕਾਸ ਤੇ ਨਿਮਰਤਾ ਕਿੱਥੇ ਹੈ, ਗੁਰੂ ਨਾਨਕ ਕਹਿੰਦਾ ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕਾ ਫਿੱਕੀ ਸਦੀਏ, ਫਿੱਕੇ ਫਿੱਕੀ ਸੋਏ, ਫਿੱਕਾ ਮੂਰਖ ਆਕੀ, ਫਿੱਕਾ ਮੁਰਬਾਕੀ ਪਾਣਾ ਟੈਸੀ ਆਏ। ਪਹਿਲੀ ਸਾਲ ਸਮੇਂ ਮਿਠਾਸ, ਨਿਮਰਤਾ, ਦਇਆ, ਖਿਮਾ, ਮਿੱਠਾ ਬੋਲਣਾ, ਇਹਨਾਂ ਤੋਂ ਬਿਨਾਂ ਦੁਨੀਆਂ ਚੱਲ ਨਹੀਂ ਸਕਦੀ। ਅਸੀਂ ਹੋਲੇ ਮਹੱਲੇ ਤੋਂ ਕੀ ਸਿੱਖਣਾ ਹੈ ਕਿ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਤਨ ਅਤੇ ਮਨ ਅਸੀਂ ਸੌਂਪ ਦੇਣਾ ਹੈ। ਟਾਈਮ ਪਿਆਰੀ ਸਾਹਿਬ ਜ਼ਿੰਦਗੀ ਸਮਾਂ ਹੋ ਰਿਹਾ ਹੈ, ਅਸੀਂ ਅਗਿਆਨ ਦੇ ਡੇਰੇ ਢਾ ਦੇਣੇ ਨੇ, ਅਸੀਂ ਸ਼ਬਦ ਦਾ ਦੀਪ ਜਗਾਉਣਾ ਹੈ, ਅਸੀਂ ਸੰਗਤ ਵਿੱਚ ਘੇਰ ਘਾਰ ਕੇ, ਆ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਨੇ ਇਹਨਾਂ ਦੀ ਫੌਜ ਨੂੰ ਨਾ ਸੰਗਤ 'ਚ ਲਿਆ ਕੇ ਘੇਰ ਕੇ ਮਾਰਿਆ ਜਾ ਸਕਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਵੱਡੀ ਕੌਮ, ਇਹ ਕਾਮ ਕ੍ਰੋਧ ਲੋਭ ਹੰਕਾਰ ਦੀ ਕੌਮ ਬੜੀ ਵੱਡੀ ਜੇ, ਵਸ ਭਾਗੇ ਨਾ ਹੀ, ਇਹ ਭਾਗਾਂ ਨਾਲ ਵਸ ਨਹੀਂ ਆਉਂਦੀ, ਮੋਹਕਮ ਫੌਜ ਵੱਟਲੀ ਹੈ, ਇਹ ਫੌਜ ਬੜੀ ਹੱਟ ਵਾਲੀ ਹੈ। ਪਰ ਕਹਿੰਦੇ ਨੇ ਕਹੋ ਨਾਨਕ ਜਿਨ ਜਨ ਨੇ ਦਲਿਆ ਸਾਧ ਸੰਗਤ ਤੇ ਚੜੀ ਹੈ। ਉਹ ਜਿਵੇਂ ਇਹ ਸ਼ਿਕਾਰੀ ਜਿਹੜੇ ਨੇ ਉਹ ਕੀ ਕਰਦੇ ਨੇ,
ਉਹ ਜਾਨਵਰਾਂ ਨੂੰ ਘੇਰ ਕਰਕੇ ਚੱਲ ਚ ਲੈ ਆਉਂਦੇ, ਜਦ ਉਹ ਚੱਲ ਜਾਂਦੇ ਤਾਂ ਗੋਲੀ ਚਲਾ ਕੇ ਮਾਰਦੇ। ਔਰ ਸਾਧ ਸੰਗਤ ਇੱਕ ਚੱਲ ਹੈ, ਸਾਧ ਸੰਗਤ ਲੋਕਾਂ ਦੀ ਹੋਮੇ, ਲੋਕਾਂ ਦਾ ਕਾਮ ਕ੍ਰੋਧ ਮਿਟਾਉਣ ਲਈ ਹੈ। ਇੱਥੇ ਸ਼ਿਕਾਰ ਕੀਤਾ ਜਾਂਦਾ ਬੁਰਾਈਆਂ ਦਾ, ਸਾਧ ਸੰਗਤ ਗੁਰਦੁਆਰੇ, ਇਹਦੇ ਵਿੱਚ ਆ ਕੇ ਬੁਰਾਈਆਂ ਦਾ ਮਨੁੱਖ ਨੂੰ ਉਸਾਰਿਆ ਜਾਂਦਾ, ਮਨੁੱਖ ਦੇ ਅੰਦਰੋਂ ਜਿਹੜੇ ਭੈੜ ਔਗਣ ਕੱਢੇ ਜਾਂਦੇ ਨੇ, ਮਨੁੱਖ ਨੂੰ ਗੁਰੂ ਵਰਗਾ ਬਣਾਇਆ ਜਾਂਦਾ। ਯਾਰੀ ਸਾਧ ਸੰਗਤ, ਇਹ ਜੋ ਵੀ ਮੈਂ ਕਿਹਾ ਹੈ ਉਹ ਮੈਂ ਆਪਣੀ ਇੱਕ ਕਵਿਤਾ ਵੀ ਨਾਲ ਲਿਖੀ ਹੈ, ਉਹ ਮੈਂ ਸੁਣਾ ਦਿੰਦਾ, ਮੇਰਾ ਸਮਾਂ ਹੋ ਜਾਣਾ ਫਿਰ। ਜਿਹੜਾ ਸਾਡੇ ਹੱਕਾਂ ਦੇ ਕਰਾ ਹੱਲ ਹੋਰ ਹੱਲਾ, ਅਸੀਂ ਉਸ ਦਾ ਕੀਰਤਨ ਸੋਹਰਾ ਪੜ੍ਹਾਂਗੇ ਜੀ। ਉਹ ਜਿਹੜਾ ਸਾਡੇ ਸਮਾਜ ਦਾ ਵੰਡੂ ਭਾਈਚਾਰਾ, ਅਸੀਂ ਉਸ ਵਾਦ ਨੂੰ ਬੰਦ ਕਰਾਂਗੇ ਜੀ। ਉਹ ਜਿਹੜੇ ਸਾਡੀ ਮਨੁੱਖਤਾ ਨੂੰ ਮਾਰਦੇ ਨੇ, ਅਸੀਂ ਪੰਜੇ ਵਾਰੀਆਂ ਨੂੰ, ਪੰਜੇ ਵੈਰੀਆਂ ਨੂੰ ਅਸੀਂ ਪੜ੍ਹਾਂਗੇ ਜੀ। ਅਸੀਂ ਨਿਕਲੇ ਹਾਂ ਜੀਵਨ ਦੇ ਪੇੜ ਅੰਦਰ, ਅਸੀਂ ਹੱਲੇ ਤੇ ਹੱਲੇ ਕਰਾਂਗੇ ਜੀ। ਅਸੀਂ ਨਿਕਲੇ ਹਾਂ ਜੀਵਨ ਦੇ ਪੇੜ ਅੰਦਰ, ਸਾਨੂੰ ਵਧਣੋਂ ਕੋਈ ਨਹੀਂ ਰੋਕ ਸਕਦਾ, ਅਸੀਂ ਅੱਗੇ ਹੀ ਅੱਗੇ ਜਾਣਾ ਹੈ। ਅਸੀਂ ਝੂਠ ਦੇ ਕਿਲੇ ਉਖਾੜਨੇ ਨੇ, ਜਗ ਸੱਚ ਦੀ ਕੋਟ ਬਣਾਉਣਾ ਹੈ, ਟੋਟੇ ਕਰਨੇ ਨੇ ਅਸੀਂ ਪਖੰਡੀਆਂ ਦੇ, ਅਸੀਂ ਗੋਬਿੰਦ ਦਾ ਠੰਡਾ ਖਾਣਾ ਹੈ। ਟੋਟੇ ਕਰਨੇ ਨੇ ਅਸੀਂ ਪਖੰਡੀਆਂ ਦੇ, ਅਸੀਂ ਗੋਬਿੰਦ ਦਾ ਠੰਡਾ ਖਾਣਾ ਹੈ। ਅਸੀਂ ਝੂਠ ਤੋਂ ਗੱਦੀ ਖੋਹ ਲੈਣੀ, ਅਸੀਂ ਸੱਚ ਨੂੰ ਤਖ਼ਤ ਬਿਠਾਉਣਾ ਹੈ, ਅਸੀਂ ਗੁਰੂ ਦੇ ਪਹਿਲਵਾਨ ਬਣ ਕੇ ਪੰਜਾਂ ਵੈਲੀਆਂ ਨੂੰ ਅਸੀਂ ਢਾਮਣਾ ਹੈ। ਉਹ ਜਿਸ ਗੁਰੂ ਤੋਂ ਜੀਵਨ ਦਾ ਦਾਨ ਮਿਲਿਆ, ਜੀਵਨ ਉਸ ਦੇ ਲਿਖ ਕੇ ਲਾਉਣਾ। ਅਸੀਂ ਜੀਵਨ ਬੁਰਾਈਆਂ ਦੇ ਲਿਖ ਕੇ ਨਹੀਂ ਲਾਉਣਾ, ਅਸੀਂ ਜੀਵਨ ਆਪਣੇ ਹੋਮੇ ਨੂੰ ਵਧਾਉਣੇ ਨਹੀਂ ਲਾਉਣਾ, ਅਸੀਂ ਜੀਵਨ ਗੁਰੂ ਦੇ ਅੱਗੇ ਲੈਣਾ। ਉਹ ਗੁਰੂ ਨੇ ਜੀਵਨ ਦਿੱਤਾ, ਜਾਂ ਤਾਂ ਗੁਰੂ ਨੇ ਕਿਹਾ ਹੋਵੇ ਨਾ ਬਈ ਲਓ ਜੀ ਮੈਂ ਤੁਹਾਨੂੰ ਮਨੁੱਖਾ ਜਨਮ ਭੇਜਣ ਲੱਗਾ, ਤੁਸੀਂ ਬਸ ਜਾ ਕੇ ਨਾ ਬੇਈਮਾਨ ਬਣ ਜਾਏ, ਕਰਪਟ ਬਣ ਜਾਏ, ਆਪਣੇ ਹੋਕ ਧੜੇ ਬਣਾ ਲਿਆ ਜੇ, ਗੁਰੂ ਨੇ ਕੋਈ ਕਿਹਾ? ਗੁਰਬਾਣੀ ਕਹਿੰਦੀ ਹੈ ਝੂਠ ਨਾ ਬੋਲੋ, ਅਸੀਂ ਕਹਿੰਦੇ ਅਸੀਂ ਝੂਠ ਬੋਲਣਾ। ਗੁਰਬਾਣੀ ਕਹਿੰਦੀ ਹੈ ਇੱਕ ਰੱਬ ਦੀ ਪੂਜਾ ਕਰੋ, ਅਸੀਂ ਕਹਿੰਦੇ ਹਾਂ ਬੰਦਿਆਂ ਦੀ ਪੂਜਾ ਕਰਨ, ਅਸੀਂ ਬੰਦੇ ਜਿਹੜੇ ਉਹਨਾਂ ਦੇ ਮਗਰ ਲੱਗਣ। ਅਸੀਂ ਸਾਰਾ ਕੁਝ ਵਿਰੋਧ ਜਿਹੜਾ ਉਹ ਖਤਮ ਕਰਾਂਗੇ, ਅਸੀਂ ਗੁਰੂ ਦੇ ਪਹਿਲਵਾਨ ਬਣ ਕੇ। ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਮੈਂ ਰੱਬ ਦਾ ਪਹਿਲਵਾਨ, ਹਾਂ ਗੁਸਾਈ ਦਾ ਪਹਿਲਵਾਨ ਜਿਹੜਾ, ਮੈਂ ਗੁਰਮੇ ਵਿੱਚ ਦਵਾਂਗੜਾ। ਗੁਰੂ ਅਰਜਨ ਸਾਹਿਬ ਨੇ ਕਿਹਾ ਮੈਂ ਰੱਬ ਦਾ ਪਹਿਲਵਾਨ ਹਾਂ, ਇਹ ਪੰਜ ਵਿਕਾਰ ਮੈਂ ਢਾ ਲੈ ਨੇ, ਗੁਰਸਿੱਖੋ ਅਸੀਂ ਵੀ ਢਾਉਣੇ ਨੇ। ਉਹ ਗੁਰੂ ਨੇ ਦਾਨ ਕਿਹਾ ਸੀ ਵੀ ਅਸੀਂ ਵੀ ਢਾਉਣੇ ਨੇ, ਅਸੀਂ ਗੁਰੂ ਦੇ ਪਹਿਲਵਾਨ ਬਣ ਕੇ ਪੰਜਾਂ ਵੈਰੀਆਂ ਨੂੰ ਅਸੀਂ ਢਾਉਣਾ ਹੈ। ਜਿਸ ਗੁਰੂ ਤੋਂ ਜੀਵਨ ਦਾਨ ਮਿਲਿਆ, ਜੀਵਨ ਉਸੇ ਲੇਖੇ ਲੰਘਣਾ ਹੈ। ਅਸੀਂ ਅਗਿਆਨ ਦਾ ਡੇਰਾ ਢਾਉਣ ਦੇ ਲਈ ਗੋਲਾ ਗਿਆਨ ਚਲਾਉਣਾ ਹੈ, ਉਹ ਮਨ ਦਾ ਹਨੇਰਾ ਮਿਟਾਉਣ ਦੇ ਲਈ ਅਸੀਂ ਗਿਆਨ ਦਾ ਦੀਪ ਜਗਾਉਣਾ ਹੈ। ਵੈਰੀ ਚੁਣ ਚੁਣ ਆਪੇ ਦੇ ਮਾਰਨੇ ਨੇ, ਜਿਹੜੇ ਸਾਡੇ ਆਪੇ ਦੇ ਵੈਰੀ ਨੇ, ਜਿਹੜੇ ਪੰਜ ਵਿਕਾਰ ਨੇ, ਅਸੀਂ ਹੱਲੇ ਤੇ ਹੱਲਾ ਵਿਚਾਉਣਾ ਹੈ। ਅਸੀਂ ਜ਼ਿੰਦਗੀ ਨਾਮ ਵਿੱਚ ਰੰਗਣੀ, ਬੋਲੀ ਦੀ ਨਹੀਂ ਸੰਤ ਸੇਵਾ। ਆਹ ਸ਼ਬਦ ਪੜਿਆ ਗਿਆ ਸਵੇਰੇ, ਰੰਗ ਲਾਲਾ ਰੰਗ ਲਾਗਾ ਅੱਠ ਲਾਲ ਦੇਵ, ਅਸੀਂ ਜ਼ਿੰਦਗੀ ਨਾਮ ਵਿੱਚ ਰੰਗਣੀ ਹੈ, ਹੋਲਾ ਇਸ ਤਰ੍ਹਾਂ ਅਸੀਂ ਮਨਾਉਣਾ ਹੈ। ਉਹ ਫੌਜਾਂ ਜਾਗੀਆਂ ਹੁਣ ਅਕਾਲ ਦੀਆਂ, ਉਹ ਜਿੱਤ ਮਿਲਣੀ ਜੀਵਨ ਦੇ ਦਾਨੀਆਂ ਨੂੰ, ਉਹ ਪਿੱਸੂ ਪੈ ਜਾਣੇ ਅਗਿਆਨੀਆਂ ਨੂੰ, ਵਾਸੂ ਹਾਰ ਮਿਲਣੀ ਬੇਈਮਾਨੀਆਂ ਨੂੰ। ਨਿਸ਼ਚਾ ਹੋਣਾ ਚਾਹੀਦਾ ਕਿ ਨਿਸ਼ਚੇ ਅਗਰ ਆਪਣੀ ਜੀਤ ਕਰੂੰ। ਸਾਰੇ ਸਾਧ ਸੰਗਤ, ਇਹ ਸਨ ਬੋਲੇ ਦੀਆਂ ਗੱਲਾਂ। ਕੁਛ ਇੱਕ ਪਹਿਰਾ ਮੈਂ ਹੋਰ ਸੁਣਾਉਣਾ ਚਾਹੁੰਦਾ, ਤੋ ਵੱਡੀ ਕਵਿਤਾ ਪਰ ਉਹਦਾ ਪਹਿਰਾ ਇੱਕ ਸੰਤ ਦੀ ਮਦਦ ਹੈ। ਬੋਲੇ ਵਿੱਚ ਕਿਹੜੇ ਕਿਹੜੇ ਰੰਗ ਨੇ,
ਇੱਕ ਰੰਗ ਹੈ ਨਾਨਕ ਪਾਤਸ਼ਾਹ ਦਾ ਪੱਗ ਨਾਲ ਜੀਣਾ ਜਿਹਦੀ ਸਿੱਖਿਆ ਸੀ, ਦੂਜਾ ਰੰਗ ਹੈ ਪ੍ਰਵਾਨ ਜੀ ਦਾ ਭੇਦ ਗੁਰਾਂ ਨੇ ਜਿਸਾ ਲੱਗਿਆ ਸੀ, ਤੀਜਾ ਰੰਗ ਅਨੋਖੀ ਚਾਲ ਵਾਲਾ ਰਾਹ ਖੰਨਿਓ ਤਿਖੜਾ ਦੱਸਿਆ ਸੀ, ਉਹ ਚੌਥਾ ਰੰਗ ਹੈ ਰੱਬੀ ਏਕਤਾ ਦਾ ਧੜੇ ਬੰਦੀਆਂ ਦੇ ਤੀਰ ਦੱਸਿਆ ਸੀ। ਗੁਰੂ ਰਾਮਦਾਸ ਨੇ ਧੜੇ ਬੰਦੀਆਂ ਦੇ ਤੀਰ ਦੱਸਿਆ। ਪੰਜਵਾਂ ਰੰਗ ਕੁਰਬਾਨੀਆਂ ਦਾ, ਪੰਜਵਾਂ ਰੰਗ ਕੁਰਬਾਨੀ ਦਾ ਗੁਰਾਂ ਭਰਿਆ, ਤੱਤੀ ਤਵੀ ਤੇ ਬੈਠ ਕੇ ਹੱਸਿਆ ਸੀ। ਬੋਲੇ ਦੇ ਰੰਗ ਗੱਲ ਕਰ ਰਿਹਾ, ਮੀਰੀ ਪੀਰੀ ਨੇ ਰੰਗ ਬਖੇਰ ਦਿੱਤੇ, ਸ਼ਾਹੀ ਕੂੜ ਦੀ ਡੂੰਘੀ ਮਸਿਆ ਸੀ, ਸੱਤਵੇਂ ਗੁਰੂ ਨੇ ਸੰਜਮ ਦਾ ਰੰਗ ਦਿੱਤਾ, ਫੌਜ ਰੱਖ ਸ਼ਕੰਜਾ ਕੱਸਿਆ ਸੀ, ਅੱਠਵੇਂ ਗੁਰੂ ਨੇ ਰੰਗ ਵਿਵੇਕ ਦਿੱਤਾ, ਗੁਰੂ ਡੰਗ ਦੀ ਵੱਡੀ ਸਮੱਸਿਆ ਸੀ, ਰੰਗ ਹੋਲੇ ਦਾ ਆਤਮ ਤਿਆਗ ਵਾਲਾ ਨਾਵੇਂ ਗੁਰੂ ਦਾ ਚੰਗਾ ਪੱਥਿਆ ਸੀ, ਦਸਵੇਂ ਗੁਰੂ ਨੇ ਸਰਬੰਸ ਦਾਮ ਦੇ ਕੇ ਚੜ੍ਹਦੀ ਕਲਾ ਦਾ ਰੰਗ ਉਭਾਰ ਦਿੱਤਾ, ਅਕਾਲ ਪੁਰਖ ਦੀ ਫੌਜ ਨੇ ਖੂਨ ਦੇ ਕੇ ਰੰਗ ਹੋਲੇ ਮਹੱਲੇ ਨੂੰ ਚਾੜ ਦਿੱਤਾ, ਵੱਡਾ ਕਰ ਕੱਠ ਅਨੰਦਪੁਰ ਸ਼ਹਿਰ ਅੰਦਰ ਸਿੱਖੀ ਸ਼ਾਨ ਹੈ ਖੂਬ ਪ੍ਰਗਟਾਈ ਜਾਂਦੀ, ਹੋਲੇ ਮਹੱਲੇ ਤੇ ਫੌਜਾਂ ਚੜ੍ਹਦੀਆਂ ਨੇ, ਹਲਚਲ ਹੈ ਖੂਬ ਮਚਾਈ ਜਾਂਦੀ, ਹਰਕਤ ਵਿੱਚੋਂ ਹੀ ਬਰਕਤ ਨਿਕਲਦੀ ਹੈ, ਜੀਵਨ ਕਲਾ ਹੈ ਜਾਗੋ ਪਾਈ ਜਾਂਦੀ। ਓਏ ਹੱਸਦੇ ਖੇਡਦੇ ਸਿੱਖ ਨੇ ਮੁਕਤ ਹੁੰਦੇ, ਸਿੱਖੀ ਖੇਡਾਂ ਦੇ ਵਿੱਚ ਸਮਝਾਈ ਜਾਂਦੀ, ਸਿੱਖੀ ਤਾਂ ਗੇਮ ਹੈ, ਦੁਨੀਆਂ ਦੀ ਗੇਮ ਜਿੱਤਣੀ ਹੈ। ਨੁੱਕੀ ਨੇੜੇ ਦੀ ਲੋਹੇ ਫੁਲਾ ਉੱਤੇ ਤਸਵੀਰ ਫੁੱਲ ਦੀ ਜਾਂ ਬਣਾਈ ਜਾਂਦੀ, ਗੂੰਜ ਗੂੰਜਦੀ ਅਰਸ਼ਿਕਾਰਿਆਂ ਦੀ ਚੋਟ ਰੰਜੀਤ ਨਗਾਰੇ 'ਤੇ ਲਾਈ ਜਾਂਦੀ, ਉਹ ਚਿੜੀਆਂ ਤੋਂ ਬਾਸ ਕਢਾਉਣ ਵਾਲਾ ਜਿਹੜੇ ਜੁਰਮ ਦਾ ਰੰਗ ਵਸਾਇਆ ਜਾਂਦਾ ਅਤੇ ਕਿਵੇਂ ਸਿੱਖ ਪੰਜਾਬ ਦੇ ਬਣੇ ਮਾਲਕ ਸਾਰਾ ਸਿੱਖ ਇਤਿਹਾਸ ਕਰਵਾਇਆ ਜਾਂਦਾ। ਪਿਆਰੀ ਸਾਧ ਸੰਗਤ, ਦੋ ਤਿੰਨ ਮਿੰਟ ਲਾਸਟ ਮੈਂ ਆਪ ਜੀ ਨੂੰ ਅੱਜ ਦਾ ਜੋ ਸਾਰ ਹੈ ਉਹ ਥੋੜ੍ਹਾ ਜਿਹਾ ਅੰਗਰੇਜ਼ੀ ਦੇ ਵਿੱਚ ਮੈਂ ਤੁਹਾਨੂੰ ਯਤਨ ਕਰਾਂਗਾ ਬੋਲਣ ਦਾ, ਜੋ ਮੇਰੇ ਲੈਕਚਰ ਦੀ ਸਮਰੀ ਹੈ। ਕੁਛ ਬੱਚੇ ਕੁਝ ਨੌਜਵਾਨ ਇੰਗਲਿਸ਼ ਪੜ੍ਹ ਸਕਦੇ ਨੇ, ਉਹ ਸਮਝ ਸਕਦੇ ਨੇ। ਦਿਸ ਇਜ਼ ਦਾ ਹੋਲਾ ਮਹੱਲਾ ਡੇ ਇਜ਼ ਅ ਡੇ ਆਫ ਟ੍ਰੇਨਿੰਗ ਅਵਰ ਸੈਲਫ ਇਨ ਦੀ ਆਰਟ ਆਫ ਫਾਈਟਿੰਗ। ਦਿਸ ਡੇ ਇਨਸਪਾਇਰਸ ਅਸ ਟੂ ਹੈਵਿੰਗ ਟ੍ਰੇਨਿੰਗ ਇਨ ਮਾਰਸ਼ਲ ਆਰਟ ਲਾਈਕ ਗੱਤਕਾ, ਹਾਰਸ ਰਾਈਡਿੰਗ, ਜੂਡੋ, ਖੰਡਾ ਐਂਡ ਹਾਕ। ਦਿਸ ਡੇ we remember Guru Gobind Singh ji, who began training of arms at Borgarh Castle. He accepted the challenge of Mughals, who want to finish us if we don't follow Islam. Gurbani inspire us to attack. First attack to our animal tendencies of mind, control of Mughal. Second attack to the person who commit crime against humanity. And third attack to the person who divided the Sikh Sangat in the name of personal leadership. Let us resolve. How? Asi pratigya kariye. Let us resolve to be humble, nimmar hoiye, to fight from the, to fight where the, to fight from the Lord Self. Satyendra jaya neema apa hai, to fight against our Lord Self from where the human weakness arises. And we must resolve not to use intoxicants, koi nasha nahi lena sikhne, or not to take pride. We must be pride that we are man. Through man, God appeared in the world. Manukh dwara rab duniya ch aunda hai. He, us rab ne, he invested all his knowledge to the man. Gurbani says that this body is the temple of God. Harimandir ke sareer hai. Let us examine
the secrets of the body, mind and intellect. Let us sharpen our brain in the light of the Vani. Let us stand by ourselves the art of tradition. ਅਸੀਂ ਸਹਿਨਸ਼ੀਲ ਹੋਈਏ, ਕਿਸੇ ਦੀ ਗੱਲ ਨੂੰ 2 ਘੰਟੇ ਸੁਣਨਾ ਪਵੇ ਆਰਾਮ ਨਾਲ ਸੁਣ ਸਕੀਏ। ਲੈਟ ਅਸ ਮੇਕ ਆਵਰ ਇੰਟਲੈਕਟ ਲਾਈਕ ਦੈਟ ਬਰਨਿੰਗ ਆਫ ਕੈਂਡਲ, ਜਿਵੇਂ ਦੀਵਾ ਜਗਦਾ ਹੈ ਉਸ ਤਰ੍ਹਾਂ ਦਾ ਦਿਮਾਗ ਬੰਦੇ ਦਾ ਤੇਜ਼ ਹੋਣਾ ਚਾਹੀਦਾ ਹੈ। ਲੈਟ ਅਸ ਰੀਅਲ ਫਾਲੋਅਰਸ ਆਫ ਗੁਰੂ ਗੋਬਿੰਦ ਸਿੰਘ, ਹੂ ਸ਼ੁੱਡ ਬੀ ਆਵਰ ਆਈਡੀਅਲ ਫਾਰ ਮੇਕਿੰਗ ਆਵਰ ਪਰਸਨੈਲਿਟੀ। ਅਸੀਂ ਗੁਰੂ ਗੋਬਿੰਦ ਸਿੰਘ ਨੂੰ ਆਈਡੀਅਲ ਮੰਨਦੇ ਹਾਂ, ਹੂ ਇਜ਼ ਹੀ ਵਾਜ਼ ਦਾ ਐਪੀਗ੍ਰਾਮ ਆਫ ਨੌਲੇਜ, ਲਵ ਐਂਡ ਡਿਵਿਨਿਟੀ। ਗੁਰੂ ਗੋਬਿੰਦ ਸਿੰਘ ਧਿਆਨ ਪ੍ਰੇਮ ਅਤੇ ਵੀਰਤਾ ਦਾ ਸੰਗਮ ਸਨ। ਹੈ ਫੇਥ, ਅਸੀਂ ਵਿਸ਼ਵਾਸ ਹੈ ਸਾਨੂੰ, ਦੈਟ ਦਾ ਟਾਈ ਦਾ ਟਰੁੱਥ ਟ੍ਰਾਇਮਸ ਇਨ ਦੀ ਲੌਂਗ ਰਨ, ਸੱਚ ਹਮੇਸ਼ਾ ਜਿੱਤੇਗਾ। ਐਂਡ ਦੀ ਹਿਪੋਕ੍ਰੇਟ, ਜਿਹੜੇ ਪਖੰਡੀ ਹਨ, ਹਿਪੋਕ੍ਰੇਟ ਫੇਸ ਟੂ ਬੀਟ ਇਨ ਦੀ ਬੈਟਰ ਆਫ ਲਾਈਫ, ਪਖੰਡੀ ਜਿਹੜੇ ਨੇ ਅਖੀਰ ਤੇ ਆ ਜਾਣਗੇ। ਇੰਨੇ ਸਤਿ ਪ੍ਰਵਾਨ ਕਰਨਾ ਗੈਰੀ ਸਾਹਿਬ ਸੰਗਤ, ਗੁਰਬਾਣੀ ਸਾਡੇ ਲਈ ਮਹਾਨ ਗਿਆਨ ਹੈ। ਅਸੀਂ 2 ਚੀਜ਼ਾਂ 'ਤੇ ਮਾਣ ਕਰਨਾ, ਇੱਕ ਗੁਰਬਾਣੀ 'ਤੇ, ਇੱਕ ਆਪਣੇ ਸਰੂਪ। ਗੁਰਬਾਣੀ 'ਤੇ ਮਾਣ ਕਰੋ, ਸਿੱਖੀ ਸਰੂਪ 'ਤੇ ਮਾਣ ਕਰੋ। ਅਸੀਂ ਕਿਸੇ ਨਾਲੋਂ ਦੁਨੀਆ 'ਚ ਇਸ ਵੇਲੇ ਸਿੱਖ ਘੱਟ ਨਹੀਂ, ਅੱਗੇ ਤੋਂ ਅੱਗੇ ਜਾਏਗਾ, ਕਿਉਂਕਿ ਇਹਦੇ ਕੋਲ ਗੁਰੂ ਦਾ ਜਜ਼ਬਾ ਹੈ, ਇਹਦੇ ਕੋਲ ਗੁਰੂ ਦੀ ਚੜ੍ਹਦੀ ਕਲਾ ਹੈ। ਇੰਨੇ ਸ਼ਰਤ ਪ੍ਰਵਾਨ ਕਰਨਾ, ਹੋਈਆਂ ਫਲਾਂ ਦੀ ਮਾਫ਼ੀ। ਸ਼ਰਤ ਪੇ ਲਈ ਧੰਨਵਾਦ। ਫਿਰ ਕਿਤੇ ਇਸ ਤਰ੍ਹਾਂ ਨਦੀ ਨਾਮ ਸੰਜੋਗੀ ਮੇਲੇ ਅੱਗੇ ਵੀ 3-4-5 ਸਾਲ ਪਹਿਲਾਂ ਮੈਂ ਇੱਥੇ ਆਇਆ ਸੀ। ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬੜੇ ਪ੍ਰੇਮ ਨਾਲ ਸੁਣਿਆ। ਗਲਤੀਆਂ ਮੇਰੀਆਂ ਨੇ, ਮੈਸੇਜ ਗੁਰੂ ਦਾ ਹੈ। ਜੋ ਮੈਂ ਬੋਲਿਆ ਗੁਰੂ ਦੀ ਰੋਸ਼ਨੀ 'ਚ ਬੋਲਿਆ, ਮੇਰੀ ਕੋਈ ਗੱਲ ਆਪਣੀ ਨਹੀਂ ਹੈ, ਹਰ ਗੱਲ ਅਥੈਂਟੀਕੇਟ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਸਾਨੂੰ ਹੋਰ ਵੀ ਉਤਸ਼ਾਹ ਦੇਵੇ, ਅਸੀਂ ਗੁਰਬਾਣੀ ਦੀ ਗੱਲ ਜਿਹੜੀ ਹੈ ਲੋਕਾਂ 'ਤੇ ਪਹੁੰਚਾ ਸਕੀਏ, ਔਰ ਬਿਨਾਂ ਡਰ ਤੋਂ ਪਹੁੰਚਾ ਸਕੀਏ। ਕਿਉਂਕਿ ਲੋਕ ਜਿਹੜੇ ਨੇ ਉਹ ਆਪਣਾ ਮਨ ਲੈ ਕੇ ਲੋਕ ਆਉਣ, ਆਪਣੇ ਆਪ ਨੂੰ 0 ਬਣਾ ਕੇ ਲੋਕ ਆਉਣ। ਪੈੱਨ ਔਰ ਕਾਗਜ਼ ਹਰ ਇੱਕ ਦੇ ਹੱਥ ਵਿੱਚ ਹੋਣਾ ਚਾਹੀਦਾ। ਗੁਰਦੁਆਰੇ ਵਿੱਚ ਜਦੋਂ ਮੈਂ ਤੁਹਾਡੀ ਛੋਟੀ ਉਮਰ ਦਾ ਬੱਚਾ ਸੀ, ਮੈਂ ਕਦੀ ਵੀ ਪੈੱਨ ਅਤੇ ਕਾਗਜ਼ ਤੋਂ ਬਿਨਾਂ ਸੰਗਤ 'ਚ ਨਹੀਂ ਸੀ ਗਿਆ। ਪੈੱਨ ਔਰ ਕਾਗਜ਼ ਹਰ ਵੇਲੇ ਨਾਲ ਚਾਹੀਦਾ, ਤਾਂ ਕਿ ਉਹ ਚੀਜ਼ਾਂ ਨੋਟ ਕਰਕੇ ਅਸੀਂ ਜੀਵਨ 'ਚ ਗਿਆਨ ਵਧਾਈਏ। ਗਿਆਨ ਵਧਾਉਣ ਲਈ ਉਮਰ ਮਿਲੀ ਹੈ, ਗਿਆਨ ਵਧਾਉਣ ਲਈ ਮਨੁੱਖ ਜਨਮ ਮਿਲਿਆ, ਗਿਆਨ ਨਾਲ ਇਹਦੀ ਵੈਲਿਊ ਹੈ। ਖਾਣ ਪੀਣ 'ਚ ਅਸੀਂ ਪੱਥਰੀਆਂ ਪਿਛਲੀਆਂ ਜੂਨਾਂ ਭੋਗੀਆਂ ਨੇ, ਬਥੇਰਾ ਖਾਂਦੇ ਰਹੇ ਉਹਨਾਂ ਜੂਨੀਆਂ ਵਿੱਚ, ਹੁਣ ਤਾਂ ਗਿਆਨ ਦੇ ਨਾਲ ਆਪਣਾ ਡਰ ਲਾਉਣ ਦੀ ਗੱਲ ਹੈ। ਇੰਨੇ ਸਤਿਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।